शमादान। रेडियो पंजाब टुडे दे प्रोग्राम शमादान दे विच मैं स्वर्ण सिंह दानेवालिया तुहाडा निघा स्वागत करदा जी। तुहाडी सेहत याबती दी कामना दे नाल अज दा प्रोग्राम तुहाडे तक पहुंचदा कर रहे हैं जी। असीं बठिंडा दे रेडियो पंजाब टुडे दे बठिंडा स्टूडियो तो अज दिन है शुक्रवार, तरीक है 29 सितंबर, समा शाम दे 6:30 का। इस प्रोग्राम नूं तुहाडे तक पहुंचदा कीता जी TA मंडेरा दे रीफ्रैश ट्रैवल प्लाजा वालों, जिथे फ्यूल कार्ड नहीं भी है तां वी ट्रक्कर वीरां नूं वड्डी रिबेट दित्ती जांदी है। इस तों इलावा इत्थे देसी घिओ दा बणिया खाणा पंजाबी ढाबे तों वी खा सकदे हो 25 किलियां दे विच। खुल्ली पार्किंग पीज़ा हट, KFC ते होर फूड आउटलैट वी मौजूद ने। वधेरे जानकारी दे लई तुसीं रवि गरेवाल जां सचिन मलिक नूं 5599034627 ते कॉल कर सकदे हो। लोकेशन इन्हां दी मंडेरा ते फ्रिजनो दे एन दरम्यान हाईवे 99 दे एग्जिट 144 एवेन्यू 7 ते है जी। किसी तरह के अकाउंट्स, बुक कीपिंग या कोई फर्म रजिस्टर करवानी है तो तुसी हमेशा याद रखो एक्यूरेट अकाउंट्स एंड टैक्सेस वाले महेंद्र सिंह सोल ते लोकपाल सिंह सोल होर 253-520-8886 इन्हां दी वाशिंगटन दे विच कैंट दे विच लोकेशन है जी। इन्हां दी 249-15104 एवेन्यू दे शैटल की मशहूर ट्रकिंग कंपनी वाशिंगटन फ्रेट सर्विस जिहड़ी ओनर अपरेटर ते ड्राइवर हायर कर रही है, चंगे बोनस के नाल कंपनी होर सहूलत भी दिंदी है जी। एक बार संपर्क करो जगदेव संधु होर, फोन नंबर है 253-266-9924 ते गुरविंदर धालीवाल होर 206-354-4060। हर तरह की कंस्ट्रक्शन के लिए हमेशा याद रखो गुरिंदर गरेवाल होर, फोन नंबर 206-941-5454 के उत्ते कॉल कर सकते हो। जेकर तुहाडा बच्चा जां तुहाडा परिवार जां रिश्तेदार सज्जन सुनेही डोंकी ला के अमरीका पुजे ने ते उन्हां नूं उत्थे कानूनी सहायता चाहिए है पक्के होण दे लई, तां हमेशा याद रखो गैल एंड गैल दे मशहूर सीनियर अटारनी एमी गैल होर, न्यूयॉर्क के समय मुताबक तुसीं कॉल कर सकते हो 212-619-2859। अमरीका के किसी भी शहर किसी भी सूबे दे विचे तुहाडा स्टेट दे विचे तुहाडा केस लड़नगे। इन्हां दे चीफ इमीग्रेशन कंसल्टेंट ने राजवीर सिंह होरी 25 सालों तो लगातार इन्हां दे नाल जुड़े ने। 7186121188 के उत्ते तुसीं कॉल करके इन्हां नाल पंजाबी दे विच गलबात करो। जेकर इंडिया दे विच तुहाडा कोई 3 साल पुराना बिजनेस है, बच्चा समेत तुसीं ग्रीन कार्ड लेना चाहते हो तो फिर भी तुसीं एक बारी राजवीर सिंह होर संपर्क करो। अमरीका का कोड +1 718-612-1188 के उत्ते तुसीं कॉल कर सकते हो। मेरे नाल सरदार जसवीर सिंह पट्टी होरी ने पट्टी साहब गुरु की नगरी तो फतेह सांझ करिए जी। सत श्री अकाल जी। मेरे वालों आप जी सारे श्रोतियां नूं सत श्री अकाल जी। पट्टी साहब, सब तो वड्डी खबर इमानदार सरकार की, ईमानदार सरकार कहिंदी सी आउंदिआं तुहानूं मिट्टी दे भा कहिंदे हुंदे सी वी मिट्टी दा भा नहीं हुंदा, अगला कोई भी गल कहिंदे वी सोना तां भाई मिट्टी दे भा हो गया, पर इत्थे रेता सोने दे भा हो गया। कहिंदे सी सोने दे भा नहीं मिट्टी दे भा वेचांगे, गैर कानूनी डकैतियां माइनिंग बंद करांगे, जिन्हां ने माइनिंग राहीं पैसा जिवें सतकार कौर ने इकट्ठा कीता सारे इकट्ठे करांगे, लिया के खजाने जमा करावांगे। जिहड़े पुलिस मुलाजम बेचारे माइनिंग वाले नूं फड़ के लियांदे आ तुहाडे तरन तारण जिले चों ही, कहिंदे उन्हां नूं सस्पेंड कर दिता गया जी, इनाम दिता बड़ा, कहिंदे बहुत सोहना काम किया तुसीं, टिप्पर फड़ लिया इन्ने दर्जन दे करीब, प्रोकलेन फड़ लिया है, फिर इनाम दिता, कहिंदे चल भी काका सस्पेंशन। ਬਿਕਰਮ ਸਿੰਘ ਮਜੀਠੀਆ ਨੇ ਬਕਾਇਦਾ ਤੌਰ ਤੇ ਇੱਕ ਪੱਤਰਕਾਰ ਸੰਮੇਲਨ ਕਰਕੇ ਸਾਰੀਆਂ ਅੰਦਰ ਦੀਆਂ ਗੱਲਾਂ ਬਾਹਰ ਕੱਢੀਆਂ ਤੇ ਸਾਰੀਆਂ ਵੀਡੀਓ ਦਿੱਤੀਆਂ ਵੀ ਕਿਸ ਤਰੀਕੇ ਨਾਲ ਮਨਜਿੰਦਰ ਸਿੰਘ ਲਾਲਪੁਰਾ ਦਾ ਜੀਜਾ ਨਿਸ਼ਾਨ ਸਿੰਘ ਆਪਣੀ ਗੱਡੀ ਅੱਗੇ ਲਾ ਕੇ ਉੱਤੇ ਝੰਡੇ ਲਾ ਕੇ ਅਤੇ ਮੁੜ ਕੇ ਪਿੱਛੇ ਟਿੱਪਰ ਤੇ ਪੂਰੀ ਕਾਨਵੀ ਚੱਲ ਰਹੀ ਜੀ, ਨਾਲ ਸਰਕਾਰੀ ਗੱਡੀਆਂ ਵੀ ਚੱਲਦੀਆਂ ਤੇ ਜੇ ਹੁਣ ਉਹ ਫੜੇ ਗਿਆ ਤੇ ਉਹਨਾਂ ਨੂੰ ਕਹਿਤਾ ਤੁਸੀਂ ਫੜੇ ਕਿਉਂ। चलो मैं नहीं समझता भी लालपुरा के कहन के उत्ते बदली की गई, जो बदली करनी हुई अज तो 10 दिन पहला हो जाती बदली, ये भी गल मान लें, चलो खाते पै गई
लेकिन जरा सीआईए इंचार्ज नाल सब इंस्पैक्टर से तीन चार जो पुलिस मुलाजम उन्होंने पुलिस लाइन हाजिर भी कर दिया गया तो नाल सस्पेंड भी कर दिया जी। एस एच ओ सुखबीर सिंह गोइंदवाल साहब भी उन्होंने सस्पेंड करके लाइन हाजिर कर दिया कि उन्हें गलत काम की किए तो कहते साबित करो हूँ भी डिपार्टमेंटल इंक्वायरी खोल दी गई है। अच्छा स्यापा इस गल का जी अज की डेट के जेडे पहला कांग्रेस ने अपनी पोकलोन मशीन लिया टिप्पर लाया से उन्होंने कह दिता गया इन्होंने विधायक ने हूँ जो इनफॉरमेशन मिलती है जी भाई तुम सानू साडा हिस्सा दे जो तुम जो मर्जी कर जाओ भावे पहले वह कांग्रेसी होन या अकाली होन किसी को कुछ नहीं कहते सानू साडा हिस्सा दे दो जी। जो एम एल ए अपना हिस्सा लैन लग पंतरी लैन लग पे तो पता हरजोत बैंस के इलाक च कई बार रौला पिया कई बार ना भी सामने आया कि लोग भी सामने आए जी। इस करके जी लैंड माफिया सैंड माफिया केबल माफिया शराब माफिया ड्रग माफिया यह बड़ा स्ट्रोंग से पहले ही कहते थे आप समाज तो इन्हों जिन्ना चर ताकि पोलिटिकल तौर पर इच्छा शक्ति मजबूत नहीं होगी उन्नी चर तुम इन्हों बंद नहीं कर सकते इन्होंने सारे पासे इन्होंने न्यायपालिका की भी सैल इन्होंने पोलिटिकल लीडर की सैल इन्होंने सरकार की भी सैल इन्होंने पुलिस की भी सैल जी। हूँ जो गुरमीत चौहान ने एड्डी वड्डी कार्रवाई करती तुम बदली करती लोगों से यह मैसेज गया कि हूँ ये वेखो जी उन्हें बदली कराती हूँ कई होर एम एल ए भी करे तो भी करे जो ड्रामा उन्हें किया भी ड्रामा करे उन्होंने की बनता यह नहीं पता है लेकिन इतने भी धड़ेबंदी है जोड़ा मनिंदर मनिंदर सिंह लालपुरा वा ये देसी कदी संधवा धड़े का संधवा धड़े का बड़ी हाँ बड़ी गल सीधी आ रही है ठीक है जी। इस करके संधवा धड़े का होने करके ओरी पहला सुनी नहीं गई बाद उपरों हुक्म आए सुनी गई जी थी एस एस पी की बदली होगी जी। जो एस एस पी ने पूछा गया तुम एड्डी वीडी कार पाई है तो तुम दसो ते मनिंदर सिंह लालपुरा इन्हें इल्जाम ला तुम कहना मैं कुछ नहीं कहना असी उच्च अधिकारियों के कहने कार्रवाई की उही जवाब देने जी। इस करके अज की डेट दे जे कही है ना भी सैंड माफिया नहीं तो पता होएगा एक ब्रेकअप आप दिती सी जिसे 21,600 करोड़ रुपये की ब्रेकअप थी जी जिसे इन्हें कहा कि रेत से बजरी तो असं 21,600 रुपये कमा सकते शराब तो कमा सकते हैं ट्रांसपोर्ट तो कमा सकते हैं जी। इस करके इन्होंने पूरा एक ब्रेकअप फिर भी सांझी कर लेंगे पहले दो तीन सांझी की है केजरीवाल ने कहा भी असं 1,00,000 करोड़ रुपया इन्हों तो कमा सकते बाकी गल तो छड़ दो कारपोरेशन बनाई जाऊगी जी यदी अपने दी शराब दी शराब की कारपोरेशन बनाई जाऊगी उस 40,000 नौजवान रुजगार भी मिलेगा शराब भी सस्ती मिलेगी असली मिलेगी तो नाल घट्टो घट 10,000 करोड़ जोड़ा वा वो सरकार को आमदन होगी जी। तो जे तुम इन्नी आमदन कहने तो चंगी गल सॉरी 10,000 करोड़ नहीं वो कहते 35,000 करोड़ रुपया तो तमिलनाडु कमाता अभी 25,000 करोड़ रुपये कमाओगे जी। अज इतने पैरें भी 5,000 करोड़ कमा वा उसे 25,000 कमाओगे हूँ जे इतों तक कहते हैं तो भाजी फिर तो कमाई कर रहे ठीक हाँ। सरकारी खजाने च नहीं जा रही वक्री गल जा तो खजाने च रही ना भावे खजाने जाती है जी जी जी। इस करके जी घटना वापरी है नहीं सी वापरनी चाहिए मंदभागी घटना वापरी है ये सगो इंसाफ देना चाहिए चलो तुम बदली करनी दस दिन होर खलो जो होर खलो जो हाँ जी कि वह एम एल ए खत चला पवे लेकिन सरकार मैं जो सोचता भी बस इदा ही काम चलता वा सरकार रोज कई कई बदलियां करी जाती है कई कई बदले सस्पेंड करी जाती कई सब तो वड्डी गल है बेअंत सिंह के टाइम के उत्ते कैप्टन के टाइम से बदलियां बहुत घट हुई जी अकालिया के टाइम से बदलियां हुई तो इन्होंने रिकॉर्ड तोड़ता जिहड़ा बंदा अज आया महीने बाद चल तू फलानी जगह जी ठीक मिल जाएगा ये बदलियां क्यों होंदियां इहदी भी जे पड़ताल की जाए तो ये भी बड़ा कुछ निकलूगा क्योंकि मुख्यमंत्री साहब जिहड़े वो नाम मुख्यमंत्री आ सरकार ते कोई होर ही चला रहा वा बड़ी ये जिहड़ी तुसीं बिल्कुल जिहड़ी तुसीं आ गल कही है ना भी हुण धड़े दी गल लै लो इहदा मतलब भी जिहड़ा धड़ा एक
ਸੰਧਵਾ ਹੈ, ਸੰਧਵਾ ਸਾਹਿਬ ਫਿਰ ਪਹਿਲਾਂ ਕਹਿੰਦੇ ਸੀ ਨਾ ਆਈ ਐਮ ਗੌਰਮੈਂਟ, ਤੇ ਗੌਰਮੈਂਟ ਫਿਰ ਉਹ ਚਾਹੁੰਦੇ ਸੀ ਕਿਤੇ ਨਾ ਕਿਤੇ ਮਨ 'ਚ ਲਾਲ ਸੀਗਾ ਕਿ ਮੈਂ ਮੁੱਖ ਮੰਤਰੀ ਬਣਨਾ, ਮੈਂ ਤਾਂ ਬੜਾ ਡੈਡੀਕੇਟਡ ਬੜਾ ਸਟਰੋਂਗ ਬੰਦਾ ਹੈ ਅਤੇ ਮੈਂ ਪੰਗੇ ਹੀ ਬੜੇ ਲਏ ਆ, ਦੋ ਵਾਰੀ ਮੈਂ ਜਿੱਤ ਗਿਆ ਲਗਾਤਾਰ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਵੀ ਮੁੱਖ ਮੰਤਰੀ ਕਹਿੰਦੇ ਇਹ ਵੀ ਚਰਚਾ ਕੀ ਹੈ ਜਿਹੜੀਆਂ ਬਦਲੀਆਂ ਹੋਈਆਂ, ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਸੀ ਵੀ ਇਹ ਬਦਲੀਆਂ ਹੋ ਗਈਆਂ, ਕਿਹਾ ਕੁਛ ਹੋਰ ਹੋ ਗਿਆ ਕੁਛ ਹੋਰ। ਮੈਂ ਤਾਂ ਪਹਿਲਾਂ ਕਹਿਤਾ ਜੀ ਮੁੱਖ ਮੰਤਰੀ ਸਿਰਫ ਨਾਂ ਤਰੀਕ ਮੁੱਖ ਮੰਤਰੀ ਆ ਜੀ, ਤਿੰਨ ਨੇ ਮੁੱਖ ਮੰਤਰੀ, ਇੱਕ ਨਾਮ ਤਰੀਕ ਜਿਹੜਾ ਚੁਣਿਆ ਹੋਇਆ ਬੰਦਾ ਵਾ ਉਹ ਨਾਮ ਤਰੀਕ ਆ, ਜਿਹੜਾ ਇੱਕ ਚੁਣਿਆ ਹੋਇਆ ਜੀ ਨਾਮਜ਼ਦ ਕੀਤਾ ਗਿਆ ਕਿਸੇ ਜਗ੍ਹਾ ਦੇ ਉੱਤੇ ਉਹ ਮੁੱਖ ਮੰਤਰੀ ਆ, ਤੇ ਜਿਹਦਾ ਪੰਜਾਬ ਨਾਲ ਕੋਈ ਵਾਸਤਾ ਹੀ ਨਹੀਂ ਉਹ ਚੀਫ ਮੁੱਖ ਮੰਤਰੀ ਆ। ਤੇ ਤੁਹਾਡੀ ਗੱਲ ਬਿਲਕੁਲ ਦਰੁਸਤ ਆ, ਸੰਧਵਾ ਨੇ ਇੱਥੇ ਮੁੱਖ ਮੰਤਰੀ ਨੂੰ ਕੁਛ ਨਹੀਂ ਕਿਹਾ, ਜੋ ਕਿਹਾ ਉਹਨੇ ਦਿੱਲੀ ਕਿਹਾ ਭਾਈ ਆਹ ਗੱਲ ਹੈਗੀ ਹੈ ਸਾਡੀ ਰਹਿ ਨਹੀਂ ਆਉਂਦੀ ਤੇ ਤੁਸੀਂ ਆਹ ਕੰਮ ਕਰਦੇ ਜੀ, ਤੇ ਫਿਰ ਇਹਨਾਂ ਨੂੰ ਕਰਨਾ ਪੈ ਗਿਆ। ਸੰਧਵਾ ਮੁੱਖ ਮੰਤਰੀ ਦਾ ਉਮੀਦਵਾਰ ਸੀ ਤੇ ਘੱਟੋ ਘੱਟ ਉਹ ਕਹਿੰਦਾ ਸੀ ਮੈਨੂੰ ਐਗਰੀਕਲਚਰ ਮਿਨਿਸਟਰ ਬਣਾਓ ਜੇ ਮੁੱਖ ਮੰਤਰੀ ਲਾਉਣਾ, ਨਹੀਂ ਤਾਂ ਅੱਜ ਦੀ ਡੇਟ ਦੇ ਵਿੱਚ ਉਹ ਮੁੱਖ ਮੰਤਰੀ ਦਾ ਦਾਅਵੇਦਾਰ ਆ ਜੇ ਇਹ ਪਾਸੇ ਵਿੱਚ ਮੇਰੀ ਵਾਰੀ ਆ ਜੂਗੀ ਜੀ। ਜੀ ਫਿਰ ਪੱਟੀ ਸਾਹਿਬ ਇਹ ਗੱਲਾਂ ਕਰੀਏ ਤਾਂ ਫਿਰ ਭਗਵੰਤ ਮਾਨ ਕਿਤੇ ਨਾ ਕਿਤੇ ਇਕੱਲਾ ਪੈਂਦਾ ਨਜ਼ਰ ਆ ਰਿਹਾ, ਭਗਵੰਤ ਮਾਨ ਕੋਲ ਤਾਂ ਕੋਈ ਗੁੱਟ ਹੈ ਨਹੀਂ ਅੱਜ ਦੀ ਘੜੀ ਜੇ ਗੱਲ ਕਰੀਏ ਤਾਂ, ਉਹ ਕਹਿ ਨਹੀਂ ਸਕਦਾ ਠੋਕ ਕੇ ਵੀ ਆ ਮੇਰੇ ਗੁੱਟ ਦੇ MLA ਨੇ, ਕਿਉਂਕਿ ਟਿਕਟਾਂ ਤਾਂ ਸਾਰੀਆਂ ਪਹਿਲਾਂ ਹੀ ਵੰਡ ਦਿੱਤੀਆਂ ਗਈਆਂ ਸੀ, ਇਹ ਤਾਂ ਮੁੱਖ ਮੰਤਰੀ ਦਾ ਐਲਾਨ ਤਾਂ ਉਦੋਂ ਕੀਤਾ ਨਾ ਜਦੋਂ ਸਾਰੀਆਂ ਟਿਕਟਾਂ ਵੰਡ ਦਿੱਤੀਆਂ ਸੀ। ਜਿਹੜੀ ਗੱਲ ਮੁੱਖ ਮੰਤਰੀ ਦੀ ਗੱਲ ਆ ਜੀ ਤੁਹਾਨੂੰ ਪਤਾ ਹੋਏਗਾ ਇਲੈਕਸ਼ਨ ਤੋਂ ਪਹਿਲਾਂ ਜਿੰਨਾ ਚਿਰ ਨੂੰ ਅਨਾਊਂਸ ਹੀ ਕਰ ਦਿੱਤਾ ਇਹਦਾ ਕੋਈ ਬਿਆਨ ਨਹੀਂ ਸੁਣਦਾ, ਕੁਛ ਚੁੱਪ ਸੀ। ਜਦੋਂ ਫਿਰ ਇਹ ਅੜ ਗਿਆ ਤੁਸੀਂ ਮੈਨੂੰ ਅਨਾਊਂਸ ਕਰੋ, ਫਿਰ ਇਹਨਾਂ ਡਰਾਮਾ ਕੀਤਾ ਵੀ ਅਸੀਂ ਲੋਕ ਰਾਏ ਲਵਾਂਗੇ, ਤੇ ਉਹਦੇ 96% ਲੋਕਾਂ ਨੇ ਕਿਹਾ ਤੈਨੂੰ ਮੁੱਖ ਮੰਤਰੀ ਬਣਾਓ ਜੀ, ਉਹ ਡਰਾਮੇ ਦੇ ਵਿੱਚ ਇਹਦਾ ਅਨਾਊਂਸ ਹੋ ਗਿਆ ਤੇ ਮੁੜ ਕੇ ਤੁਰ ਪਿਆ ਜੀ। ਜਦੋਂ ਇਹ ਤੁਰਿਆ ਤੇ ਮੁੱਖ ਮੰਤਰੀ ਬਣ ਗਿਆ, ਅੱਜ ਦੀ ਡੇਟ ਦੇ ਵਿੱਚ ਜਿਹੜੇ ਇਹਨਾਂ ਦੇ 92 ਵਿਧਾਇਕ ਹਨ ਉਹਨਾਂ ਵਿੱਚ ਬੋਲਣ ਵਾਲੇ ਤੇ ਧੜੇਬੰਦੀ ਪਾਲਣ ਵਾਲੇ ਵੱਧ ਤੋਂ ਵੱਧ 10 ਹੋਣਗੇ ਬਾਅਦ ਜੀ, ਤੇ ਬਾਕੀ ਸਾਰਿਆਂ ਦੀ ਹਾਲਤ ਬੰਧੂਆਂ ਮਜ਼ਦੂਰਾਂ ਵਾਲੀ। ਕਾਂਗਰਸ ਦੇ ਟਾਈਮ ਤੇ ਜਿਹੜੇ MLA ਸੀ ਉਹ ਬਾਹਰ ਲੋਕਾਂ ਚ ਵੀ ਜਾਂਦੇ ਸੀ, ਕਿਤੇ ਨੀਂਹ ਪੱਤਰ ਰੱਖਦੇ ਸੀ, ਕਿਤੇ ਮੀਟਿੰਗ ਕਰਦੇ ਸੀ, ਉਹਨਾਂ ਦੀਆਂ ਅਖਬਾਰਾਂ ਚ ਖਬਰਾਂ ਛਪਦੀਆਂ ਸੀ, ਫੋਟੋ ਛਪਦੀਆਂ ਸੀ ਜੀ। ਅੱਜ ਕਦੀ ਵੇਖੀ MLA ਦੀ ਕੋਈ ਇਹੋ ਜਿਹੀ ਖਬਰ? ਬਹੁਤ ਘੱਟ। ਇੱਥੋਂ ਤੱਕ ਕਿ ਮੰਤਰੀ ਜੀ, ਜਿਹੜੇ ਮੰਤਰੀ ਹਰਪਾਲ ਚੀਮੇ ਵਰਗੇ ਆ, ਅਮਨ ਅਰੋੜੇ ਵਰਗੇ ਨੇ, ਜਿਹੜੇ ਬੰਦੇ ਕੁਛ ਕਰ ਸਕਦੇ ਉਹ ਵੀ ਚੁੱਪ ਨੇ। ਚੁੱਪ ਨੇ ਬਿਲਕੁਲ, ਉਹ ਵੀ ਮਤਬਲ ਦੀ ਗੱਲ ਕਰ ਰਹੇ, ਜੋ ਕਿਤੇ ਫਸੇ ਹੁੰਦੇ। ਵੇਖੋ ਅਮਨ ਅਰੋੜੇ ਦਾ ਕਦੀ ਬਿਆਨ ਸੁਣਿਆ? ਨਾ, ਛਾਪ ਲਿਆ ਵੇ। ਬਿਲਕੁਲ, ਜਿਹੜੇ ਸਾਡੇ ਲੋਕ ਸੰਪਰਕ ਮੰਤਰੀ ਉਹਨਾਂ ਦੇ ਬਿਆਨ ਬਹੁਤ ਘੱਟ, ਜੋੜਾ ਮਾਜਰਾ ਸਾਹਿਬ ਦੇ। ਇਸ ਕਰਕੇ ਇੱਕੋ ਹੀ ਬਿਆਨ ਆ ਮੁੱਖ ਮੰਤਰੀ ਬਿਆਨ ਦੇਵੇ, ਜਿਹੜੇ ਕਈ ਬਿਆਨ ਇਹੋ ਜਿਹੇ ਨੇ ਉਹ ਕੰਗ ਤੋਂ ਵੀ ਦਵਾ ਦਿੰਦੇ ਆ, ਕੰਗ ਨੂੰ ਪਤਾ ਹੀ ਨਹੀਂ ਹੁੰਦਾ ਹੋਈ ਕੀ ਜਾਂਦਾ ਬਿਆਨ, ਉਹਨੂੰ ਹੋਰ ਹੀ ਕਿੱਲ ਪਸਾ ਦਿੰਦੇ ਉਹਦਾ। ਮਿੱਟੀ ਪਲੀਜ ਪਹਿਲਾਂ ਤਾਂ ਆਪਣੀ ਆਪ ਕਰ ਲਈ, ਖਰੇ ਚੁੱਕ ਕੇ ਖਹਿਰੇ ਨੂੰ ਚੁੱਕ ਕੇ ਉਹਨਾਂ ਨੇ ਹੀਰੋ ਬਣਾਤਾ ਖਹਿਰੇ ਜੀ। ਜਦੋਂ ਜਲਾਲਾਬਾਦ ਥਾਣੇ ਚ ਲੈ ਕੇ ਗਏ ਉਹਨੂੰ, ਤੇ 500 ਬੰਦਾ ਥਾਣੇ ਦੇ ਬਾਹਰ ਮਜ਼ਾਹਰਾ ਕਰ ਰਿਹਾ ਸੀ ਖਹਿਰੇ ਦੇ ਹੱਕ ਜੀ, ਤੇ ਖਹਿਰੇ ਨੂੰ ਉੱਥੇ ਰੁਕ ਕੇ ਕਹਿਣਾ ਪਿਆ ਭਾਈ ਆਪਾਂ ਕਾਨੂੰਨ ਚ ਬਿਲਕੁਲ ਹੱਥ ਨਹੀਂ ਲੈਣਾ, ਆਪਾਂ ਕਾਨੂੰਨੀ ਲੜਾਈ ਲੜਾਂਗੇ, ਤੁਸੀਂ ਸ਼ਾਂਤ ਰਹੋ, ਕੋਈ ਗੱਲ ਨੀ। ਲੇਕਿਨ ਲੋਕਾਂ ਨੇ ਖਹਿਰੇ ਦੇ ਨਾਰੇਬਾਜ਼ੀ ਕੀਤੀ, ਸਰਕਾਰ ਡਰ ਗਈ ਕਿ ਜੇ 500 ਬੰਦਾ ਏਦਾਂ ਹੀ ਇਕੱਠਾ ਹੋ ਜਾਂਦਾ ਕੱਲ ਨੂੰ 50,000 ਵੀ ਹੋ ਸਕਦਾ, ਤੇ ਇਹ ਨਾ ਗੜਬੜ ਹੋ ਜਾਵੇ, ਮੁੜ ਕੇ ਇਹਨੂੰ ਖਹਿਰੇ ਨੂੰ ਦਿੱਤਾ ਟਾਈਮ ਵੀ ਤੂੰ ਆਪਣੀ ਤਰਫੋਂ ਕਰ ਲਾ। ਜਦੋਂ ਮੈਡੀਕਲ ਕਰਾਉਣਗੇ ਫਿਰ ਠੋਕ ਕੇ ਕੀਤੀ ਪ੍ਰੈਸ ਕਾਨਫਰੰਸ ਜੀ ਖਹਿਰੇ ਨੇ ਜੀ, ਖਹਿਰੇ ਨੂੰ ਹੀਰੋ ਇਹਨਾਂ ਨੇ ਬਣਾ ਦਿੱਤਾ। ਤੇ ਫਿਰ ਵੇਖੋ ਜੇ ਖਹਿਰੇ ਤੇ ਕੋਈ ਦੋਸ਼ ਆ, ਕੋਈ FIR ਲੌਂਚ ਕੀਤੀ ਹੈ, ਤੇ ਉੱਥੋਂ ਦਾ SSP IG DIG ਉਹ ਪ੍ਰੈਸ ਕਾਨਫਰੰਸ ਕਰੇ ਵੀ ਅਸੀਂ ਖਹਿਰੇ ਤੇ ਆਹ ਮੁਕਦਮਾ ਦਰਜ ਕੀਤਾ, ਤੇ ਇਹ ਦੋਸ਼ ਹੈਗਾ ਜੀ, ਤੇ ਦੋਸ਼ ਕੌਣ ਦੱਸਣ ਡਿਆ ਵਾ? ਆਮ ਆਦਮੀ ਪਾਰਟੀ ਦਾ ਸਪੋਕ ਸਮਰਥਨ, ਇਹਦਾ ਮਤਲਬ ਇਹ ਪੋਲੀਟੀਕਲ ਮੁੱਦਾ ਉਹਨਾਂ ਆਪ ਹੀ ਬਣਾ। ਬਿਲਕੁਲ ਬਿਲਕੁਲ, ਇਹਦੇ ਉਹੀ ਕੰਮ ਹੋ ਜਾਣਾ ਜਿਵੇਂ ਕੈਪਟਨ ਨੂੰ ਕੀ ਕਹਿੰਦੇ ਜਮਾਨਤ, ਉਹ ਜਮਾਨਤ ਮਿਲੀ ਸੀਗੀ ਸੁਖਬੀਰ ਹੋਰਾਂ ਨੂੰ, ਕੈਪਟਨ ਨੂੰ ਮਿਲੀ ਸੀਗੀ ਵੀ ਜੋ ਸੁਖਬੀਰ ਕਹਿੰਦਾ ਸੀ ਮੈਂ ਆ ਕੇ ਛੱਡ ਦੂੰਗਾ ਤੇਰੇ ਪੰਜਾਬੀਆਂ ਪੰਜਾਬੀ ਚ ਕੀ ਕਹਿੰਦੇ ਆ ਚੂਹੇ ਛੱਡੂਗਾ। ਹਾਂਜੀ ਹਾਂਜੀ ਹਾਂਜੀ, ਤੇ ਇਸ ਕਰਕੇ ਜੋ ਇਹਨਾਂ ਨੇ ਜਿਹੜੀ ਮੁੱਖ ਮੰਤਰੀ ਦੀ ਗੱਲ ਸੀ, ਫਿਰ ਮੁੱਖ ਮੰਤਰੀ ਨਿੱਕੇ ਨਿੱਕੀ ਗੱਲ ਤੇ ਮੁੱਖ ਮੰਤਰੀ ਬੋਲਦਾ, ਬਿਆਨ ਉਹ ਦਿੰਦਾ ਵਾ, ਤੇ ਜਿਹੜੇ ਮੁੱਖ ਮੰਤਰੀ ਦੇ ਲੈਵਲ ਦੇ ਬਿਆਨ ਨਹੀਂ ਹੁੰਦੇ। ਇਸ ਕਰਕੇ ਮੁੱਖ ਮੰਤਰੀ ਨੂੰ ਚਾਹੀਦਾ ਕਿ ਉਹ ਸੰਯਮ ਨਾਲ ਬੋਲੇ ਤੇ ਮੰਤਰੀ ਦੀ ਵੀ ਲਵੇ ਵੀ ਤੁਸੀਂ ਇਸ ਗੱਲ ਤੇ ਆਹ ਬੋਲੂਗਾ, ਇਸ ਗੱਲ ਤੇ ਆਹ ਬੋਲੂਗਾ। ਲੇਕਿਨ ਅਮਨ ਅਰੋੜੇ ਜਿਹੜੀ ਫਰਸਟ੍ਰੇਟ ਹੋ ਗਏ ਆ, ਨਹੀਂ ਤੇ ਜਿੰਨਾ ਵਧੀਆ ਉਹ ਬੋਲਦਾ ਵਾ, ਜਿੰਨੀ ਵਧੀਆ ਨੌਲੇਜ ਆ ਚੁੱਪ ਕਿਉਂ ਇਹ ਨਹੀਂ ਪਤਾ। ਇਹ ਖੇਡ ਕੀ ਖੇਡੀ ਜਾ ਰਹੀ ਹੈ ਜੀ, ਮੈਨੂੰ ਤਾਂ ਹੈਰਾਨੀ ਗੱਲ ਹੈ ਵੀ
ਹੁਣ ਦੇਖੋ ਰਾਘਵ ਚੱਡੇ ਦਾ ਤਾਂ ਵਿਆਹ ਹੋ ਕੇ ਹਟਿਆ, ਉਹਨੂੰ ਤਾਂ ਟਾਈਮ ਨਹੀਂ ਹੈਗਾ ਹਜੇ ਵੀ ਉਹ ਬਦਲੀਆਂ ਕਰਾ ਦੇ। ਠੀਕ ਹੈ, ਵੇਖੋ ਜੀ ਉਹ ਤੇ ਮਾਨ ਸਾਹਿਬ ਨੇ ਕਹਿ ਦਿੱਤਾ ਸੀ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਭਾਈ ਹੁਣ ਅਸੀਂ ਜਿਹੜੀ ਰਾਘਵ ਚੱਡੇ ਦੀ ਕੋਈ ਜ਼ਿੰਮੇਵਾਰੀ ਨਹੀਂ ਲੈ ਗਏ, ਉਹਨਾਂ ਜ਼ਿੰਮੇਵਾਰੀ ਹੋਰ ਬੜੀ ਪੈ ਗਈ। ਠੀਕ ਹੈ ਨਾ, ਇਸ ਕਰਕੇ ਰਾਵ ਕੱਢਾ ਨੀ, ਰਾਵ ਚੱਡਾ ਅਜੇ ਵੀ ਇੰਟਰਸਟ ਨਹੀਂ ਕਰਦਾ, ਪੂਰਾ ਕਰਦਾ, ਕੋਈ ਸ਼ੱਕ ਵਾਲੀ ਗੱਲ ਨੀ ਹੈਗੀ, ਕਰ ਰਹੇ ਹੋ ਵਿਆਹ ਹੋਵੇ ਤੇ ਫਿਰ ਕੀ ਆ, ਉਹ ਕਰ ਰਿਹਾ। ਲੇਕਿਨ ਸਾਰੀ ਇੰਟਰਫੀਅਰ ਜਿਹੜੀ ਬਦਲੀਆਂ ਹੋ ਰਹੀਆਂ, ਜੇ ਗੱਲ ਹੁੰਦੀ ਉਹ ਦਿੱਲੀ ਹੋ ਰਹੀ ਆ, ਇੱਥੇ ਤੇ ਮੁੱਖ ਮੰਤਰੀ ਪਤਾ ਉੱਤੋਂ ਲਿਸਟ ਬਣ ਕੇ ਆ ਜਾਂਦੀ ਆ, ਚੀਫ ਸੈਕਟਰੀ ਸੈਂਚਰ ਦਾ ਗੱਲ ਮੁੱਕ ਜਾਂਦੀ ਬਸ। ਜੀ ਹੁਣ ਆਪਾਂ ਗੱਲ ਕਰ ਲਈਏ ਥੋੜਾ ਜਿਹਾ, ਕਹਿੰਦੇ ਸੀ ਗੋਲਡੀ ਬਰਾੜ ਕੈਨੇਡਾ 'ਚ ਹੈ, ਕੈਨੇਡਾ 'ਚ ਹੈ, ਪਰ ਹੁਣ ਕਹਿੰਦੇ ਪਤਾ ਚੱਲਿਆ ਉਹ ਤਾਂ ਅਮਰੀਕਾ 'ਚ ਬੈਠਾ ਅਤੇ ਉਹਨੇ ਅਸਾਈਲਮ ਮੰਗ ਲਿਆ ਜੀ। ਵੇਖੋ ਜਿਹੜਾ ਗੋਲਡੀ ਬਰਾੜ ਨਾ ਜੀ, ਇਹਨੂੰ ਕਿੰਗ ਪਿੰਨ ਕਹਿੰਦੇ ਆ ਸਿੱਧੂ ਮੂਸੇਵਾਲੇ ਦੇ ਕਤਲ ਕਰਨ ਦਾ ਜੀ। ਹਨਾਨ ਸਿੰਘ ਨੇ ਅਰੇਂਜ ਕੀਤਾ, ਹਥਿਆਰ ਇਹਨੇ ਅਰੇਂਜ ਕੀਤੇ, ਸ਼ੂਟਰ ਇਹਨੇ ਅਰੇਂਜ ਕੀਤੇ ਜੀ। ਲਾਰੈਂਸ ਬਿਸ਼ਨੋਈ ਤੇ ਇਹਨਾਂ 'ਚ ਕੋਈ ਦੋ ਫਰਕ ਨਹੀਂ ਹੈਗਾ। ਔਰ ਸਭ ਤੋਂ ਪਹਿਲਾਂ ਜ਼ਿੰਮੇਵਾਰੀ ਵੀ ਇਹਨਾਂ ਲਈ ਵੀ ਅਸੀਂ ਮਾਰਿਆ, ਲਾਰੈਂਸ ਬਿਸ਼ਨੋਈ ਨੇ ਤੇ ਗੋਲਡੀ ਬਰਾੜ ਨੇ ਜੀ। ਤੇ ਜਦੋਂ ਇਹਨਾਂ ਜ਼ਿੰਮੇਵਾਰੀ ਲਈ ਸੀ ਫਿਰ ਰੌਲਾ ਤੇ ਪੈਣਾ ਸੀ ਨਾ, ਇਹਨਾਂ ਦੀ ਹਵਾਲਗੀ ਦਿਓ, ਹਵਾਲਗੀ ਕਰੋ ਜੀ। ਉਸ ਟਾਈਮ ਤੇ ਸਿੱਧੂ ਜਿਹੜਾ ਮੂਸੇਵਾਲੇ ਦੇ ਫਾਦਰ ਨੇ ਵੀ ਮੰਗ ਪੱਤਰ ਦੇਸ਼ ਦੇ ਗ੍ਰਹਿ ਮੰਤਰੀ ਨੂੰ ਦਿੱਤੇ ਸੀ ਵੀ ਇਹਦੀ ਹਵਾਲਗੀ ਕੀਤੀ ਜਾਵੇ ਜੀ। ਉਸ ਤੋਂ ਬਾਅਦ 23 ਬੰਦਿਆਂ ਦੀ ਲਿਸਟ ਸਾਡੀ ਸਰਕਾਰ ਨੇ ਸਾਡੀ ਰਾਜ ਏਜੰਸੀ ਨੇ ਦਿੱਤੀ ਸੀ ਇੰਟਰਪੋਲ ਨੂੰ ਵੀ ਆਹ ਬੰਦੇ ਜਿਹੜੇ ਸਾਡੇ ਦੇਸ਼ ਦੇ ਨੇ ਇਹ ਵਿਦੇਸ਼ਾਂ 'ਚ ਬੈਠੇ ਤੇ ਇਹਨਾਂ ਦੀ ਵਾਪਸ ਕੀਤਾ ਜਾਵੇ ਜੀ। ਉਹਨਾਂ ਨੇ ਅਲਰਟ ਜਾਰੀ ਕਰਤਾ ਜਿੱਥੇ ਬੈਠੇ ਉੱਥੇ ਬੈਠੇ ਰਹਿਣਗੇ। ਉਦੋਂ ਪਹਿਲਾਂ ਗੋਲਡੀ ਨਿਸਲ ਦਾ ਪਤਾ ਸੀ, ਜਦੋਂ ਆਹ ਮਾਰਮਾਰੀ ਸ਼ੁਰੂ ਹੋ ਗਈ, ਪਹਿਲਾਂ ਰਿਪੂਦਨ ਮਾਰਿਆ ਗਿਆ, ਮਲਕ ਮਾਰਿਆ ਗਿਆ, ਮੁਰਕੇ ਹਰੇ ਮਰਜਰ ਮਾਰੇ ਗਏ, ਉਦੋਂ ਪਹਿਲਾਂ ਇੱਕ ਦੋ ਕਤਲ ਹੋ ਗਏ ਜੀ। ਉਹ ਚਲਾਕ ਸਿੰਘ ਨੂੰ ਪਤਾ ਸੀ ਹੁਣ ਕੈਨੇਡਾ ਇਹਨਾਂ ਸਾਫ ਸੇਫ ਮੁਲਕ ਦੀ ਸੇਫ ਚੱਲਦੀ, ਉਹ ਲੁਕ ਸੁੱਕ ਕੇ ਅਮਰੀਕਾ ਜਾ ਵੜਿਆ, ਕੈਲੀਫੋਰਨੀਆ ਚੱਲਿਆ ਗਿਆ, ਉੱਥੇ ਨਾਂ ਬਦਲ ਕੇ ਰਹਿਣਾ ਸ਼ੁਰੂ ਕਰਤਾ ਵੀ ਮੈਂ ਕੌਣ ਆ ਕੌਣ ਨਹੀਂ। ਹੁਣ ਉਹਨੂੰ ਪਤਾ ਵੀ ਇੰਟਰਪੋਲ ਨੇ ਜੇ ਕਿਤੇ ਕੁੰਡੀ ਪਾਲੀ ਤੇ ਫਿਰ ਤੇ ਹਵਾਲਗੀ ਹੋ ਜਾਏਗੀ, ਤੇ ਜੋ ਆ ਕੇ ਅਸ਼ਰ ਤੇ ਪੰਜਾਬ 'ਚ ਹੋਏਗਾ, ਪੰਜਾਬ 'ਚ ਹੋਏਗਾ ਤੇ ਫਿਰ ਸਾਰੀ ਉਮਰ ਜੇਲ੍ਹ 'ਚ ਬੀਤੇਗੀ ਜੀ। ਉਹਨੇ ਉੱਥੇ ਜਾ ਕੇ ਪੋਲੀਟੀਕਲ ਸਾਈਨ ਲੈ ਲਈ ਹੈ, ਰਾਜਸੀ ਸ਼ਰਨ ਮੰਗੀ ਹੈ ਉਹਨੂੰ ਜੀ। ਉੱਥੋਂ ਦੀ ਸਰਕਾਰ ਦਿੰਦੀ ਆ ਜਾਂ ਨਹੀਂ ਦਿੰਦੀ, ਇਹ ਤੇ ਭਵਿੱਖ ਦੀ ਬੁੱਕਲ ਛਿਪਿਆ, ਲੇਕਿਨ ਉਹ ਜਿਹੜੀ ਸਰਕਾਰ ਉਹ ਨਾਰਾਜ਼ ਇਹਨਾਂ ਨਾਲ ਜੀ, ਇੰਡੀਆ ਨਾਲ ਕਾਫੀ ਨਾਰਾਜ਼ ਹੈ। ਕਿਉਂ ਨਾਰਾਜ਼ ਆ ਵੀ ਜਿਹੜਾ ਨਿੱਜਰ ਸੀਗਾ ਨਿੱਜ ਹਰਦੀਪ ਸਿੰਘ, ਨਿੱਜਰ ਦਾ ਮਾਮਲਾ ਜਿਹੜਾ ਸੀ ਜੋ ਬਾਈਡਨ ਨੇ ਸਾਡੇ ਪ੍ਰਧਾਨ ਮੰਤਰੀ ਉਠਾਇਆ ਸੀ, ਤੇ ਤੁਹਾਨੂੰ ਪਤਾ ਹੋਏਗਾ ਉਹਨਾਂ ਦਾ ਜਿਹੜਾ ਪੋਲੀਟੀਕਲ ਐਡਵਾਈਜ਼ਰ ਸੀਗਾ, ਨੈਸ਼ਨਲ ਪੋਲੀਟੀਕਲ ਐਡਵਾਈਜ਼ਰ ਜਿਹੜਾ ਸੀਗਾ, ਉਹ ਦੋ ਵਾਰੀ ਇੰਡੀਆ ਹੋ ਕੇ ਗਿਆ ਵਾ ਨਿੱਜਰ ਦੀ ਮੌਤ ਤੋਂ ਬਾਅਦ। ਏਜੰਸੀਆਂ ਨਾਲ ਮੀਟਿੰਗਾਂ ਕੀਤੀਆਂ ਤੇ ਸਾਡੀਆਂ ਏਜੰਸੀਆਂ ਨੇ ਕਿਤੇ ਵੀ ਨਹੀਂ ਕਿਹਾ ਇਸ ਗੱਲ ਦਾ ਵੀ ਸਾਡੀ 'ਚ ਸ਼ਮੂਲੀਅਤ ਨਹੀਂ ਜੀ, ਭਾਰਤ ਦਾ ਜਿਹੜਾ ਗੋਦੀ ਮੀਡੀਆ ਉਹ ਤਾਂ ਬੜਾ ਘੁਸਕੇ ਮਾਰਾ ਆਤੰਕਵਾਦੀ, ਘੁਸਕੇ ਮਾਰਾ ਖਾਲਿਸਤਾਨੀ, ਕਿਵੇਂ ਬੜਕਾ ਮਾਰਦੇ ਸੀ, ਪਾਕਿਸਤਾਨ ਮੇ ਠੋਕ ਦੀਆ ਫਿਰ ਕੈਨੇਡਾ ਮੇ ਠੋਕ ਦੀਆ, ਐਂ ਬੋਲਦੇ ਸੀ ਇਹ, ਉਹ ਫਿਰ ਇੱਥੋਂ ਅੰਦਾਜ਼ਾ ਲਾ ਲਓ ਵੀ ਕੀ ਸੀ ਇਹ। ਹੁਣ ਵੇਖੋ ਜਿਹੜੇ 5 ਆਈਜ਼ ਸੀ ਉਹ 9 ਆਈਜ਼ ਬਣ ਗਏ, 5 ਆਈਜ਼ ਦੇ ਵਿੱਚ ਯੂਕੇ ਦੀ ਇੰਟੈਲੀਜੈਂਸੀ ਤੇ ਅਮਰੀਕਾ ਦੀ ਜਿਹੜੀ ਇੰਟੈਲੀਜੈਂਸੀ ਟੌਪ ਤੇ ਮੰਨੀ ਗਈ ਜੀ। ਔਰ ਜਿਹੜੀ ਗੱਲ ਟੂਡੋ ਨੇ ਬਕਾਇਦਾ ਤੌਰ ਤੇ ਉੱਥੇ ਆਪਣੀ ਉੱਥੇ ਪਾਰਲੀਮੈਂਟ 'ਚ ਕਹੀ ਆ ਕਿ ਇਹਦੇ ਵਿੱਚ ਭਾਰਤੀ ਹਰਦੀਪ ਸਿੰਘ ਨਿੱਜਰ ਦੇ ਕਤਲ 'ਚ ਭਾਰਤੀ ਏਜੰਸੀਆਂ ਦਾ ਹੱਥ ਹੋ ਸਕਦਾ। ਤੁਹਾਨੂੰ ਪਤਾ ਵਾ ਇੱਕ ਕਿਤਾਬ ਲਿਖੀ ਸੀ ਬਿਲ ਕਲਿੰਟਨ ਨੇ ਜੀ, ਮਾਈ ਕੰਟਰੀ ਮਾਈ ਲਾਈਫ ਲਿਖੀ ਸੀ, ਉਹਦੇ ਵਿੱਚ ਕੀ ਲਿਖਦਾ ਵਾ ਜਿਹੜੇ ਉਦੋਂ ਇੰਡੀਆ ਆਇਆ ਸੀਗਾ ਤੇ 35 ਸਿੰਘ ਮਾਰੇ ਗਏ, ਸਿੱਖ ਮਾਰਦੇ ਸੀ ਚਿੱਠੀ ਸਿੰਘ ਪੂਰਾ ਕਸ਼ਮੀਰ ਦੇ ਵਿੱਚ, ਤੇ 36ਵਾਂ ਫੱਟੜ ਹੋਇਆ ਸੀ ਜਿਹਨੇ ਮਿਲ ਕੇ ਸਾਰੀ ਹਕੀਕਤ ਦੱਸੀ ਵੀ ਕਿੰਨੇ ਬੰਦੇ ਆਏ ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਮੈਂ ਕਿਵੇਂ ਬਚਿਆ ਤੇ ਬਾਕੀ ਕਿਵੇਂ ਮਾਰੇ। ਉਹਨਾਂ ਨੇ ਆਪਣੀ ਕਿਤਾਬ 'ਚ ਲਿਖੀ ਸੀ ਵੀ ਜਿਹੜਾ ਸਿੱਖਾਂ ਦਾ ਕਤਲਿਆ ਮੇਰੇ ਜਾਣ ਤੇ ਉੱਥੇ ਹੋਇਆ ਵਾ ਉਹ ਭਾਰਤੀ ਏਜੰਸੀਆਂ ਦਾ ਕੰਮ ਹੋ ਸਕਦਾ ਜੀ, ਕਿਆ ਨਹੀਂ ਹੈਗਾ, ਕਿਉਂਕਿ ਏਡਾ ਵੱਡਾ ਲੀਡਰ ਜਿਹੜਾ ਜਾਂ ਤੇ ਪੂਰੇ ਪ੍ਰੂਫ ਦੇ ਵਿੱਚ ਨਹੀਂ
ਇੰਨੀ ਗੱਲ ਲਿਖਤੀ। ਇਹੀ ਗੱਲ ਟੂਡੋ ਨੇ ਇੰਨੀ ਗੱਲ ਕਹਿਤੀ ਵੀ ਭਾਰਤੀ ਏਜੰਸੀਆਂ ਦੀ ਜਿਹੜੀ ਸ਼ਮੂਲੀਅਤ ਹੋ ਸਕਦੀ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ ਵੀ ਕਿਉਂਕਿ ਉਹਨਾਂ ਦਾ ਪੋਲੀਟੀਕਲ ਐਡਵਾਈਜ਼ਰ ਇੱਥੇ ਆ, ਇੰਨਾ ਜਵਾਬ ਨਹੀਂ ਸੀ ਦਿੱਤਾ ਉਹਨੂੰ ਜੀ। ਤੇ ਮੁੜ ਕੇ ਅਮੈਰੀਕਾ ਨੇ ਬਕਾਇਦਾ ਤੌਰ ਤੇ ਇਹਨਾਂ ਨੂੰ ਉਹਨਾਂ ਦੀਆਂ ਫੋਨ ਕਾਲਸ ਦਿੱਤੀਆਂ ਜੀ, ਜਿਹੜੀਆਂ ਡਿਪਲੋਮੈਟ ਦੇ ਨਾਲ ਉਹਨਾਂ ਮਾਰਨ ਵਾਲੀ ਨਹੀਂ ਹੁੰਦੀਆਂ ਨੀ, ਮਾਰਨ ਵਾਲੇ ਨਹੀਂ ਫੜੇ ਗਏ, ਲੇਕਿਨ ਐਂਬੁਸ਼ ਲੱਗਾ ਕਿਸੇ ਵੀ ਫੜੇ ਜਾ ਸਕਦੇ ਆ। ਹੁਣ ਗੱਲ ਸਾਹਮਣੇ ਵੀ ਆ ਗਈ ਜੀ, ਹੁਣ ਵੇਖੋ ਤੂਰ ਨੂੰ ਧਮਕੀ ਆ ਗਈ, ਜਿਹੜਾ ਉੱਥ ਗੁਰਦੁਆਰੇ ਦੀ ਐਗਜੈਕਟਿਵ ਦਾ ਮੈਂਬਰ ਉਹ ਧਮਕੀ ਆ ਗਈ ਵੀ ਭਾਈ ਤੂੰ ਵੀ ਤਿਆਰੀ ਕਰ ਲਾ ਜੀ। ਇਹਦਾ ਮਤਲਬ ਕਿਤਨੇ ਕਿਤੇ ਕੁਛ ਕਾਰਨ ਹੈਗੇ ਨੇ। ਅਮੈਰੀਕਾ ਨੇ ਉਹਨਾਂ ਨੂੰ ਪੂਰੇ ਠੋਸ ਸਬੂਤ ਦਿੱਤੇ ਤੇ ਅਮੈਰੀਕਾ ਨੇ ਉਹ ਜਿਹੜੀ ਸੀ ਉਹ ਜਿਹੜੀ ਪਾਰਲੀਮੈਂਟ ਟਿਕਿਆ ਜਦੋਂ ਟੂਡੋ ਨੇ ਜੀ, ਤੇ ਜੇ ਇਹ ਗੱਲ ਗਲਤ ਹੁੰਦੀ ਤੇ ਉਸ ਦਿਨ ਸਾਡੀ ਪਾਰਟੀ ਪਾਰਲੀਮੈਂਟ ਚੱਲਦੀ ਸੀ। ਪ੍ਰਧਾਨ ਮੰਤਰੀ ਸਾਨੂੰ ਠੋਕ ਕੇ ਬਿਆਨ ਦੇਣਾ ਚਾਹੀਦਾ ਸੀ ਸਾਡੇ ਤੇ ਇਲਜ਼ਾਮ ਲਾ ਲਓ, ਅਸੀਂ ਕੋਈ ਸ਼ਾਮਲ ਨਹੀਂ ਸੀ ਕੁਛ ਨਹੀਂ ਜੀ, ਲੇਕਿਨ ਕਿਸੇ ਨਹੀਂ ਕਿਹਾ। ਹੁਣ ਇਹ ਗੋਲਡੀ ਬਰਾਡ ਚਲੇ ਗਿਆ ਉੱਥੇ, ਉਹਨੂੰ ਪਤਾ ਇੱਥੇ ਸੇਫਟੀ ਹੈਗੀ ਆ, ਕੈਨੇਡਾ ਸੇਫਟੀ ਨਹੀਂ ਜੀ। ਭਾਵੇਂ ਅਜੇ ਵੀ ਕਹੀ ਜਾਂਦਾ ਟੂਡੋ ਨੇ ਕਹਿਤਾ, ਸਰਕਾਰ ਨੇ ਕਹਿਤਾ ਜੀ ਅਸੀਂ ਸਹਿਯੋਗ ਦਿੰਦੇ ਤੁਹਾਡੇ ਕੋਲ ਇਹਦੇ ਵਿੱਚ, ਉਹਨਾਂ ਦੀ ਜਿਹੜੀ ਹੈਗੀ ਆ IHIT ਜਿਹੜੀ ਏਜੰਸੀ ਆ ਉਹਦੀ ਬਕਾਇਦਾ ਤੌਰ ਤੇ ਜੇ ਵੀ ਪੜਤਾਲ ਕਰ ਰਹੀ ਹੈ, ਪੜਤਾਲ ਜੇ ਪੂਰੀ ਹੋਏਗੀ, ਜੇਕਰ ਸਬੂਤ ਸਾਰੇ ਅਮਰੀਕਾ ਨੇ ਦਿੱਤੇ ਤੇ ਅਮਰੀਕਾ ਨੇ ਇੰਨੀ ਗੱਲ ਕਹੀ ਸੀ ਇਹਨਾਂ ਨੂੰ ਭਾਈ ਤੁਸੀਂ ਆਹ ਗਲਤ ਕੰਮ ਕੀਤਾ ਹੈ, ਮਾਰ ਕਰੋ ਇੱਦਾਂ ਤੁਸੀਂ ਜੀ ਜੀ। ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ, ਅਤੇ ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਇਸ ਵਕਤ ਜੁੜਿਆ ਹੋਇਆ, ਅਤੇ ਮੇਰੇ ਨਾਲ ਨੇ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ। ਪੱਟੀ ਸਾਹਿਬ, ਮੱਧ ਪ੍ਰਦੇਸ਼ ਤੋਂ ਖਬਰ ਆਉਂਦੀ ਹੈ, ਇੱਕ ਲੜਕੀ ਹੈ 12 ਸਾਲਾਂ ਦੀ, ਉਹਨੂੰ ਰੇਪ ਕਰ ਦਿੱਤਾ ਜਾਂਦਾ, ਖੂਨ ਨਾਲ ਲੱਥ ਪੱਥ, ਦਰ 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 ਜਿਹੜੀ ਆ ਭਟਕਦੀ ਹੈ ਵੀ ਮੈਨੂੰ ਮਦਦ ਦੇ ਦਿਓ, ਨੰਗੀ ਅਵਸਥਾ ਦੇ ਵਿੱਚ ਹੈ, ਕਿਸੇ ਨੇ ਜ਼ੁਰਤ ਨਹੀਂ ਕੀਤੀ ਉਸ ਬੱਚੀ ਨੂੰ ਜਿਹੜਾ ਕੋਈ ਮਦਦ ਕਰੇ। ਖੰਨੇ ਦੇ ਵਿੱਚ ਘਟਨਾ ਵਾਪਰਦੀ ਹੈ, 2 ਸਾਲ ਦੀ ਬੱਚੀ ਹੈ, 32 ਸਾਲਾਂ ਦਾ ਵਿਅਕਤੀ ਉਹਦੇ ਨਾਲ ਕੁਕਰਮ ਕਰਦਾ ਹੈ, ਕਿੱਧਰ ਨੂੰ ਜਾ ਰਿਹਾ ਸਮਾਜ? ਮੰਦਭਾਗੀ ਖਬਰਾਂ ਜੀ, ਮੰਦਭਾਗ ਇਹ ਤੋਂ ਵੱਧ ਕੀ ਮੰਦਭਾਗਾ ਜੀ। ਜਿਹੜੀ ਮੱਧ ਪ੍ਰਦੇਸ਼ ਦੀ ਗੱਲ ਆ ਜੀ, ਇਹ ਬੱਚੀ ਬਕਾਇਦਾ ਤੌਰ ਤੇ ਯੂਪੀ ਤੋਂ ਮੱਧ ਪ੍ਰਦੇਸ਼ ਚਲੀ ਜਾਂਦੀ ਹੈ ਟ੍ਰੇਨ 'ਚ ਵੜ ਜੀ। ਕਿਵੇਂ ਚੱਲਦੀ ਹੈ, ਕਿਉਂ ਚਲੀ ਗਈ ਹੈ, ਇਹਦੇ ਬਾਰੇ ਤਾਂ ਕੋਈ ਜਾਣਕਾਰੀ ਨਹੀਂ। ਜਦੋਂ ਇਹ ਉਜੈਨ ਜਾਂਦੀ ਆ, ਉੱਥੇ ਇਹਨੂੰ ਇੱਕ ਆਟੋ ਵਾਲਾ ਟੱਕਰ ਪੈਂਦਾ ਤੇ ਆਟੋ ਵਾਲੇ ਨੇ ਵੇਖਿਆ ਕਿ ਕੁੜੀ ਇਕੱਲੀ ਆ ਤੇ 12 ਸਾਲ ਦੀ ਹੈ ਤੇ ਆਪਾਂ ਆਪਣਾ ਕੰਮ ਕਰ ਰਹੀ ਜੀ। ਉਹ ਕੁੜੀ ਨਾਲ ਬਲਾਤਕਾਰ ਕਰਦਾ, ਜਦੋਂ ਬਲਾਤਕਾਰ ਕਰਦਾ, ਜਬਰ ਜਨਾਹ ਕਰਦਾ, ਉਹਦੇ ਖੂਨ ਹੁੰਦਾ, ਖੂਨ ਲੱਗ ਕੇ ਤੇ ਕੱਪੜੇ ਬੰਦੇ 'ਚ ਪੜ ਜਾਂਦੇ ਜਦੋਂ ਵਿਰੋਧ ਕਰਦੀ ਆ। ਹਾਂਜੀ, ਉੱਥੋਂ ਤੁਰਦੀ ਹੈ, ਫਿਰ ਉਹ ਤੁਰੀ ਆਉਂਦੀ ਆ, 8 ਕਿਲੋਮੀਟਰ ਦਾ ਸਫ਼ਰ ਕਰਦੀ ਆ, ਰੋਂਦੀ ਪਿੱਟਦੀ ਕਿ ਮੇਰੇ ਨਾਲ ਦੇਖੋ ਜਬਰ ਜਨਾਹ ਹੋਇਆ, ਲੇਕਿਨ ਉਹਦੀ ਭਾਸ਼ਾ ਕਿਸੇ ਸਮਝ ਨਹੀਂ ਆਉਂਦੀ ਜੀ, ਕਿਉਂ ਉਹ ਯੂਪੀ ਦੀ ਭਾਸ਼ਾ ਬੋਲਦੀ ਤੇ ਮੱਧ ਪ੍ਰਦੇਸ਼ ਕੀ ਸਮਝ ਨਹੀਂ ਆਉਂਦੀ। ਇੱਕ ਧਰਮਾਤਮਾ ਮਿਲਦਾ ਉਹਨੂੰ, ਧਰਮਾਤਮਾ ਉਹਨਾਂ ਮੈਨੂੰ ਤੇਰੀ ਭਾਸ਼ਾ ਸਮਝ ਨਹੀਂ ਆਉਂਦੀ, ਲੇਕਿਨ ਫੈਰੇ ਉਹਨਾਂ ਕਹਿੰਦਾ ਤੂੰ ਰੋਟੀ ਖਾਣੀ, ਕਹਿੰਦੀ ਖਾਣੀ ਜੀ, ਉਹਨੂੰ ਰੋਟੀ ਵੀ ਖਵਾਉਂਦਾ, ਉਹਦੇ ਕੋਲ ਚੌਲ ਚੂਲ ਪਏ ਹੁੰਦੇ ਗੱਡੀ ਦੇ ਵਿੱਚ, ਉਹਨੂੰ ਥੋੜੇ ਬੜੇ ਪੈਸੇ ਵੀ ਦਿੰਦਾ, ਤੇ ਫਿਰ 100 ਨੰਬਰ ਤੇ ਫੋਨ ਵੀ ਕਰਦਾ ਵੀ ਆਹ ਕਹਾਣੀ ਵਾਪਰੀ ਹੈ ਤੇ ਤੁਸੀਂ ਇੱਥੇ ਆਓ। ਰਸਤੇ ਦੇ ਵਿੱਚ ਵੀ ਲੋਕ ਪੁੱਛਦੇ ਵੀ ਤੈਨੂੰ ਵਾਪਰਿਆ ਕੀ ਹੈ, ਲੇਕਿਨ ਉਹਦੀ ਭਾਸ਼ਾ ਨੀ ਸਮਝਦੀ ਕਿਸੇ ਨੂੰ ਆਉਂਦੀ, ਕਰੇਗੀ ਇੱਕ ਮੈਂਟਲੀ ਕਹਿੰਦੇ ਅਪਸੈਟ ਸੀ ਬੱਚਾ, ਉਹ ਬੜੀ ਸਪੀਡ ਨਾਲ ਤੁਰ ਜਾਂਦੀ, ਮੈਂਟਲੀ ਅਪਸੈਟ ਹੋਣਾ ਹੀ ਹੋਣਾ। ਹੁਣ ਜਦੋਂ ਉਹ ਜਾਂਦੀ, ਪੁਲਿਸ ਆਉਂਦੀ ਹੈ, ਪੁਲਿਸ ਲੈ ਜਾਂਦੀ, ਪੁਲਿਸ ਵੀ ਭਾਸ਼ਾ ਸਮਝ ਨਹੀਂ ਆਉਂਦੀ ਜੀ। ਫਿਰ ਇੱਕ ਯੂਪੀ ਦੀ IPS ਅਫਸਰ ਹੁੰਦੀ ਕੁੜੀ, ਉਹਨੂੰ ਲਿਆਉਂਦੇ, ਉਹ ਭਾਸ਼ਾ ਸਮਝਦੀ ਆ ਤੇ ਫਿਰ ਉਹ ਦੱਸਦੀ ਆ ਵੀ ਇਹ ਕੀ ਕਹਿ ਰਹੀ। ਫਿਰ ਪੁਲਿਸ ਆਪਣੀ ਹਰਕਤ ਆਉਂਦੀ ਆ, ਜਿਹੜਾ ਉਹ ਆਟੋ ਵਾਲਾ ਸੀ ਉਹਨੂੰ ਗ੍ਰਿਫਤਾਰ ਕਰਦੀ ਆ ਜੀ। ਆਟੋ ਵਾਲਾ ਕਹਿੰਦਾ ਜੀ ਮੈਂ ਕੋਈ ਬਲਾਤਕਾਰ ਨਹੀਂ ਕੀਤਾ, ਕੋਈ ਜਬਰ ਜਨਾਹ ਨਹੀਂ ਕੀਤਾ। ਹੁਣ ਉਹ ਗੱਲ ਚੱਲ ਰਹੀ ਹੈ ਤੇ ਪੁਲਿਸ ਕਹਿ ਰਹੀ ਇਹਦੇ ਚ ਇੱਕ ਤੋਂ ਵੱਧ ਬੰਦੇ ਸ਼ਾਮਲ ਨੇ, 2-3 ਬੰਦੇ ਸ਼ਾਮਲ ਨੇ ਇਹਦੇ ਵਿੱਚ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਬਾਕੀਆਂ ਦੀ ਗ੍ਰਿਫਤਾਰੀ ਹੋ ਗਈ, ਲੇਕਿਨ ਜਿਹੜੀ ਇੱਕ ਲੜਕੀ ਆ ਉਹ ਆਊਟ ਆਫ ਡੇਂਜਰ ਆ ਤੇ ਇਸ ਵੇਲੇ ਇੰਦੌਰ ਦੇ ਹੋਸਪਿਟਲ ਇਲਾਜ ਚੱਲ ਰਿਹਾ ਜੀ। ਪਹਿਲਾਂ ਇਹ ਖਬਰ ਆਈ ਸੀ ਵੀ ਉਹਨੇ ਇੰਨੀ ਗੱਲ ਕਹੀ ਵੀ ਜੋ ਮੇਰੇ ਨਾਲ ਹੋਇਆ ਉਹ ਮੇਰੀ ਮਾਂ ਨਾਲ ਹੋਇਆ, ਲੇਕਿਨ ਬਾਅਦ ਵਿੱਚ ਖਬਰ ਆਈ ਵੀ ਨਹੀਂ, ਉਹ ਯੂਪੀ ਤੋਂ ਪ੍ਰਯਾਗਰਾਜ ਤੋਂ ਉੱਥੇ ਟ੍ਰੇਨ 'ਚ ਬੈਠੀ ਜਾ ਕੇ ਜਿਹੜੀ ਸੀ ਉਜੈਨ ਚਲੀ ਜੀ। ਉਜੈਨ ਵੀ ਪਵਿੱਤਰ ਸ਼ਹਿਰ ਆ, ਤੇ ਪਵਿੱਤਰ ਸ਼ਹਿਰ 'ਚ ਉਹ ਜਿਹੀ ਘਟਨਾ ਵਾਪਰੀ ਤੇ ਮੰਦਭਾਗੀ ਘਟਨਾ ਹੁੰਦੀ ਹੈ ਜੀ। ਦੂਸਰੀ ਚੀਜ਼ ਜਿਹੜੀ ਖੰਨੇ ਤੁਸੀਂ ਗੱਲ ਕੀਤੀ ਹੈ, 2 ਸਾਲ ਦੀ ਬੱਚੀ ਇੱਕ ਗਲੀ 'ਚ ਖੇਡ ਰਹੀ ਹੈ ਜੀ,
ਗਲੀ ਦਾ ਇੱਕ ਬਲਜੀਤ ਸਿੰਘ ਨਾਂ ਦਾ ਮੁੰਡਾ 32 ਸਾਲ ਉਮਰ ਦਾ ਤੇ ਉਹ ਬੱਚੀ ਨੂੰ ਵਰਗਲਾ ਕੇ ਆਪਣੇ ਨਾਲ ਲੈ ਜਾਂਦਾ। ਜੱਸੋ ਇਹ ਪਿੰਡ ਦੀ ਗੱਲ ਆ, ਸ਼ਹਿਰ ਦੀ ਗੱਲ ਨੀ, ਕਿ ਪਿੰਡ ਹੈ ਜੀ। ਉਹ ਵਰਗਲਾ ਕੇ ਜਾ ਕੇ ਉਹਨਾਂ ਜਿਹੜਾ ਸੀ ਬਲਾਤਕਾਰ ਕਰਦਾ, ਬਲਾਤਕਾਰ ਉਹਨਾਂ ਦੇ 2 ਸਾਲ ਨਾਲ ਕੀ ਕਰਨਾ ਸੀ। ਲੇਕਿਨ ਜਦੋਂ ਉਹਦੀ ਮਾਂ ਬਾਹਰ ਆ ਕੇ ਵੇਖਦੀ ਬੱਚੀ ਨੀ ਹੈਗੀ, ਲੱਭਦੀ ਪੁੱਛਦੀ ਕਿਸੇ ਨੂੰ ਬੱਚੀ ਦਾ ਪਤਾ ਨੀ ਲੱਗਦਾ, ਫਿਰ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਜੀ। ਫਿਰ ਪੁਲਿਸ ਆਉਂਦੀ ਹੈ, ਪੁਲਿਸ ਪੂਰੇ ਪਿੰਡ ਦੀ ਰੈਕੀ ਕਰਦੀ, ਲੋਕਾਂ ਨੂੰ ਪੁੱਛਦੀ, ਤੇ ਅਖੀਰ ਤੇ ਪਤਾ ਲੱਗਦਾ ਕਿ ਬੱਚੀ ਨੂੰ ਬਲਜੀਤ ਸਿੰਘ ਨਾਂ ਦਾ ਮੁੰਡਾ ਜਿਹੜਾ ਸੀ ਉਹ ਨਾਲ ਲੈ ਕੇ ਜਾ ਰਿਹਾ ਸੀ ਜੀ। ਉਹਦੇ ਘਰ ਪੁਲਿਸ ਰੇਡ ਕਰਦੀ ਹੈ ਤੇ ਉਹਨੂੰ ਅਸ਼ਲੀਲ ਹਾਲਤ ਦੇ ਵਿੱਚ ਫੜ ਲੈਂਦੀ। ਹੁਣ ਬੱਚੀ ਹੋਸਪਿਟਲ ਐਡਮਿਟ ਆ, ਲੇਕਿਨ ਡਾਕਟਰ ਕਹਿੰਦੇ ਠੀਕ ਆ, ਆਊਟ ਆਫ ਡੇਂਜਰ ਆ। ਲੇਕਿਨ ਉਹ ਬੰਦੇ ਦੀ 32 ਸਾਲ ਦੀ ਤੇ 2 ਸਾਲ ਦੀ, ਇਹੋ ਜਿਹੇ ਬੰਦੇ ਨੂੰ ਮੈਂ ਚਾਹੁੰਦਾ ਕਿ ਫਾਂਸੀ ਨੂੰ ਕੱਟ। ਬਿਲਕੁਲ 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 ਸਹੀ ਗੱਲ ਆ ਤੁਹਾਡੀ। ਤੁਹਾਨੂੰ ਪਤਾ ਹੋਏਗਾ ਇੱਕ ਵਾਰੀ ਛੋਟੀ ਬੱਚੀ ਨਾਲ ਬਲਾਤਕਾਰ ਰਾਜਸਥਾਨ ਚ ਹੋਇਆ ਸੀ, ਸ਼ਾਇਦ ਉਦੈਪੁਰ ਦੀ ਗੱਲ ਜੀ। ਵਿਦ ਇਨ 8 ਡੇਜ਼ ਦੇ ਵਿੱਚ ਉਹਦੇ ਉੱਤੇ ਜਿਹੜਾ ਸੀ ਫੈਸਲਾ ਆਇਆ ਸੀ, ਨਾਲ ਹੀ ਚਲਾਣ ਪੇਸ਼ ਹੋ ਗਿਆ, ਨਾਲ ਹੀ ਇੰਟਰੋਗੇਸ਼ਨ ਹੋ ਗਈ, ਸਭ ਕੁਛ ਕਰਕੇ ਨਾਲ ਹੀ ਫੈਸਲਾ ਥਾਣੇ ਵਿੱਚ ਫੈਸਲਾ ਸੁਣਾਇਆ ਸੀ ਅਡਵਾਕ ਨੇ। ਉਹਨੂੰ ਵੀ ਫਾਂਸੀ ਫਿਰ ਦਿੱਤੀ ਸੀ, ਕਿਉਂ ਉਮਰ 'ਚ ਸਾਰੀਆਂ ਅਦਾਲਤਾਂ ਇੱਦਾਂ ਦੀਆਂ, ਹਾਈ ਕੋਰਟ ਹੈਗੀ, ਸੁਪਰੀਮ ਕੋਰਟ ਹੋ ਗਈ, ਕਿਤੇ ਕਿਤੇ ਉਮਰ ਕੈਦ ਚੇਂਜ ਹੋ ਜਾਂਦੀ ਆ। ਲੇਕਿਨ ਇਹਨਾਂ ਲੋਕਾਂ ਨੂੰ ਜਿਹੜੇ ਇਹੋ ਜਿਹੇ ਕੁਕਰਮ ਕਰਦੇ ਆ, ਜਿਹੜੇ ਸਾਡੇ ਅਰਬ ਕੰਟਰੀ ਉਹ ਕਾਮਯਾਬ ਇਸੇ ਕਰਕੇ, ਉੱਥੇ ਇਹੋ ਜਿਹੀ ਹਰਕਤ ਨਹੀਂ ਹੁੰਦੀ, ਹੋਵੇ ਤੇ ਉਹ ਫਿਰ ਉਹ ਸਖ਼ਤ ਕਾਰਵਾਈ ਕਰਦੇ, ਇਮੀਡੀਏਟਲੀ ਚੌਂਕ ਖੜਾ ਕਰਕੇ ਇੱਟ ਨਾਲ ਮਾਰ ਦਿੰਦੇ। ਬਿਲਕੁਲ ਬਿਲਕੁਲ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਫਿਰ ਗੱਲ ਤੁਸੀਂ ਫਿਰ ਕਹੋਗੇ ਵੀ ਤੂੰ ਹਟਦਾ ਨਹੀਂ ਪੰਗੇ ਲੈਣੋ, ਹੈਂ ਮੋੜ ਘੋੜ ਤੂੰ ਗੱਲ ਉੱਥੇ ਹੀ ਲੈ ਆਉਣਾ। ਤੇ ਕਹਿੰਦੇ ਕੇਜਰੀਵਾਲ ਨੂੰ ਤਾਂ ਕਹਿੰਦੇ ਪਤਾ ਹੀ ਨਹੀਂ ਹੈਗਾ ਵੀ ਉਹ ਤਾਂ ਇੰਡੀਆ ਨੂੰ ਮਜ਼ਬੂਤ ਕਰਨ 'ਚ ਤੁਰੇ ਫਿਰਦੇ ਆ, ਵੀ ਮੈਂ ਇੰਡੀਆ ਦਾ ਬੜੀ ਮਜ਼ਬੂਤ ਧੇਰਾ ਹੈ, ਠੀਕ ਹੈ। ਅਤੇ ਪਰ ਕਹਿੰਦੇ ਖਹਿਰੇ ਦੀ ਗ੍ਰਿਫਤਾਰੀ ਦਾ ਕਹਿੰਦੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਖਹਿਰਾ ਵੀ ਫੜ ਲਿਆ। ਅਤੇ ਉੱਧਰ ਮਾਨ ਸਾਹਿਬ ਕਹਿੰਦੇ ਗੱਲੀ ਬਾਤੀ ਨਾ ਲੈਂਦੇ ਨਹੀਂ, ਕਹਿੰਦੇ ਵੀ ਸਮਗਲਰਾਂ ਨੂੰ ਨਹੀਂ ਬਖਸ਼ਦੇ ਸੀ ਕਿਸੇ ਨੂੰ। ਹੁਣ ਸਮਗਲਰਾਂ ਨੂੰ ਕਿਹੜਿਆਂ ਨੂੰ ਨਹੀਂ ਬਖਸ਼ਦੇ, ਰੇਤੇ ਵਾਲਿਆਂ ਨੂੰ ਨਹੀਂ ਬਖਸ਼ਦੇ ਕਿ ਚਿੱਟੇ ਵਾਲਿਆਂ ਨੂੰ ਬਖਸ਼ਦੇ? ਜਿੱਥੋਂ ਤੱਕ ਕੇਜਰੀਵਾਲ ਸਾਹਿਬ ਦੀ ਗੱਲ ਆ ਜੀ, ਉਹਨਾਂ ਆਪਣੇ ਮਾਮਲੇ 'ਚ ਕੀਤੀ ਪ੍ਰੈਸ ਕੀਤੀ, ਪ੍ਰੈਸ ਵਾਲੇ ਨੇ ਪੁੱਛਿਆ ਉਹਨਾਂ ਦੀ, ਮਹਾਰਾਜ ਤੁਸੀਂ ਕੀਤਾ ਕੀ ਆ ਜਾਂ ਖਹਿਰੇ ਦੇ ਕੇਸ ਬਾਰੇ ਕੀ ਕੀਤਾ? ਉਹ ਕਹਿੰਦਾ ਪਹਿਲੀ ਗੱਲ ਮੇਰੀ ਇਹ ਸੁਣ ਲਓ ਵੀ ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਉਹ ਇੰਡੀਅਨ ਨੈਸ਼ਨਲ ਡਿਵੈਲਪਮੈਂਟ ਇਨਕਲੂਸਿਵ ਅਲਾਇੰਸ ਜਿਹੜਾ ਇੰਡੀਆ ਬਣਿਆ ਵਾ, ਉਹਦਾ ਇੱਕ ਮੇਨ ਧਿਰਾ ਜੀ, ਅਸੀਂ ਉਹਦੇ ਨਾਲ ਡਟ ਕੇ ਖੜੇਂਗੇ, ਪਿੱਛੇ ਨਹੀਂ ਹਟਾਂਗੇ। ਇਸ ਕਰਕੇ ਜਿਹੜੀ ਤੁਸੀਂ ਸੁਖਪਾਲ ਸਿੰਘ ਖਾਰੇ ਦੀ ਗੱਲ ਕੀਤੀ ਹੈ, ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ, ਇਹਦੇ ਬਾਰੇ ਤੁਹਾਨੂੰ ਉੱਥੋਂ ਦੇ ਪੁਲਿਸ ਨਾਲ ਗੱਲ ਕਰਨੀ ਪਊਗੀ। ਵੇਖੋ ਕਿਹੜਾ ਤਰੀਕੇ ਨਾਲ ਬਚਿਆ ਆਪਣੇ ਤੋਂ। ਤੇ ਇੱਥੇ ਜਿਹੜਾ ਇਹਨਾਂ ਦਾ ਜਿਹੜਾ ਬੁਲਾਰਾ ਵਾ ਉਹ ਪ੍ਰੈਸੋਂ ਕਰ ਰਿਹਾ ਵੀ ਇਹਦੇ ਤੇ ਖਿਲਾਫ਼ ਇਹ ਦੋਸ਼ ਜੀ, ਇਹ ਦੋਸ਼ ਭਾਈ ਉਹ ਪੁਲਿਸ ਵਾਲੇ ਦੱਸੋ, ਉਹਨੇ ਉਹ ਜਿਹੜਾ ਸਿਆਣਾ ਬੰਦਾ ਸੀਗਾ ਉਹਨੇ ਪੁਲਿਸ ਤੇ ਗੱਲ ਸੁਣੀ, ਨਾਲ ਕਹਿਤਾ ਵੀ ਅਸੀਂ ਬਿਲਕੁਲ ਇੰਡੀਆ ਗੱਠਜੋੜ ਸ਼ਾਮਿਲ ਹਾਂ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਇਹ ਵੀ ਗੱਲ ਕਹਿਤੀ ਕਿ ਪੰਜਾਬ ਦੇ ਮੁੱਖ ਮੰਤਰੀ ਬੜੇ ਸੁਹਿਰ ਦਾ, ਉਹ ਨਸ਼ਿਆਂ ਦੇ ਖਿਲਾਫ਼ ਤੇ ਭ੍ਰਿਸ਼ਟਾਚਾਰ ਦੇ ਖਿਲਾਫ਼ ਉਹਨਾਂ ਨੇ ਮਿਲੀ ਆ, ਉਹਦੇ ਵਿੱਚ ਜੇ ਕਿਸੇ ਕੋਲ ਕਾਰਵਾਈ ਹੋਈ ਤੇ ਉਹਦੇ ਬਾਰੇ ਮੈਂ ਕੁਛ ਨਹੀਂ ਕਹਿਤਾ। ਹੁਣ ਜਿਹੜਾ ਖਹਿਰਾ ਵਾ, ਖਹਿਰੇ ਦੇ ਉੱਤੇ ਤੁਹਾਨੂੰ ਪਤਾ ਹੀ ਹੈ 2015 ਜਲਾਲਾਬਾਦ 'ਚ 8 ਬੰਦੇ ਫੜੇ ਗਏ ਸੀ ਜੀ। ਉਹਨਾਂ 8 ਬੰਦਿਆਂ ਕੋਲੋਂ ਹੈਰੋਨ ਤੇ ਹਥਿਆਰ ਫੜੇ ਗਏ ਸੀ। ਇੱਕ ਉਹਦੇ 'ਚ ਗੁਰਦੇਵ ਸਿੰਘ ਨਾਂ ਦਾ ਮੁੰਡਾ ਵਾ ਜਿਹੜਾ ਇਹਦੇ ਹਲਕੇ ਦਾ ਵਾ, ਇਹਦਾ ਵਾਕਫ ਆ ਖਹਿਰੇ ਦਾ। ਉਹਨੇ ਕਿਤੇ ਇਹਨੂੰ ਇੱਕ ਦਾ ਫੋਨ ਕੀਤਾ ਤੇ ਉਸ ਫੋਨ ਦੇ ਬਿਹਾਵ ਤੇ ਜਦੋਂ ਅਕਾਲੀਆਂ ਨੂੰ ਪਾਣੀ ਪੀ ਪੀ ਕੇ ਕੋਸਾ ਸੀ ਖਹਿਰਾ, ਜਦੋਂ ਇਹਨੇ ਪੰਜਾਬ ਏਕਤਾ ਪਾਰਟੀ ਬਣਾਈ ਸੀ ਆਪਣੀ, ਹਾਂਜੀ ਹਾਂਜੀ, ਪਾਣੀਆਂ ਪੀ ਪੀ ਕੇ ਕੋਸਦਾ ਸੀ ਤੇ ਅਕਾਲੀਆਂ ਨੇ ਉਦੋਂ ਉਹ ਕੇ ਉਹਦੀ ਜਿਹੜੀ ਕਾਲ ਡਿਟੇਲ ਸੀ ਨਾ ਜੀ, ਉਹ ਕਾਲ ਨੂੰ ਲੈ ਕੇ ਇਹਦੇ ਖਿਲਾਫ਼ ਮੁਕੱਦਮਾ ਦਰਜ ਕਰਤਾ ਸੀ ਡਰੱਗ ਦਾ, ਭਾਈ ਇਹਦੇ ਸ਼ਾਮਲ ਆ। ਨਾ ਉਹਦਾ ਐਫ ਆਈ ਆਰ 'ਚ ਨਾਮ ਆ ਤੇ ਨਾ ਕਿਤੇ ਹੋਰ ਨਾਮ ਜੀ। ਉਹ ਹਾਈਕੋਰਟ ਵੀ ਗਿਆ ਤੇ ਸੁਪਰੀਮ ਕੋਰਟ ਨੇ ਉਹਦੇ ਨੂੰ ਜਿਹੜੀ ਸੀ ਰੋਕ ਲਾਤੀ ਵੀ ਇਹ ਸੰਬੰਧ ਦੇ ਉੱਤੇ ਤੁਸੀਂ ਉਹਦੀ ਗ੍ਰਿਫਤਾਰੀ ਨਹੀਂ ਕਰਨੀ ਜੀ। ਇਹ ਗੱਲ ਕਹਿਣੀ ਵੀ ਉਹ ਕਵੈਸ਼ ਹੋ ਗਈ ਸੀ, ਬਿਲਕੁਲ ਕਵੈਸ਼ ਨਹੀਂ ਹੋਈ। ਕਵੈਸ਼ ਵਾਸਤੇ ਹਾਈਕੋਰਟ ਦੇ ਵਿੱਚ ਉਹਦੀ ਮੇਰੇ ਖਿਆਲ 5 ਤਰੀਕ ਆ ਕਿ 6 ਤਰੀਕ ਆ, ਇਹ ਭਾਈ ਅਕਤੂਬਰ ਦੀ 6 ਡੇਟ ਆ। ਉਦੋਂ ਪਹਿਲਾਂ ਇਹਨਾਂ ਕਾਰਵਾਈ ਕਰਤੀ, ਇਹਨਾਂ ਨਵੀਂ ਸਿੱਟ ਬਣਾ ਕੇ ਨਵੇਂ ਸਿਰੋਂ ਇਨਵੈਸਟੀਗੇਸ਼ਨ ਕਰਤੀ ਤੇ ਇਹ ਸ਼ਾਮਲ ਉਹਦੇ ਵਿੱਚ ਹੈਗਾ ਜੀ। ਹੁਣ ਉਹਨੂੰ ਮਿਲਣ ਵਾਸਤੇ ਬਕਾਇਦਾ ਤੌਰ ਤੇ ਜਦੋਂ ਲੈ ਕੇ ਗਏ, ਜਿਸ ਤਰੀਕੇ ਨਾਲ ਪਾਣੀ ਦਾ ਗਲਾਸ ਹੋ ਗਿਆ, ਜਿਸ ਨਾਲ ਉਹਨੂੰ ਮੋਬਾਈਲ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਧੱਕੇ ਧੁੱਕੇ ਮਾਰੇ ਲੈ ਕੇ ਗਏ ਉਹਨੂੰ, ਅਸੀਂ ਕਹਿੰਦੇ ਹਾਂ
ਵੀ ਜਿਹੜਾ ਇੱਕ ਵਿਧਾਇਕ ਆ ਉਹ ਚੀਫ ਸੈਕਟਰੀ ਤੋਂ ਉੱਪਰ ਆ ਜੀ, ਤੇ ਇੱਕ ਵਿਧਾਇਕ ਸੰਵਿਧਾਨਿਕ ਵਿਅਕਤੀ ਆ, ਤਿੰਨ ਵਾਰੀ ਦਾ ਵਿਧਾਇਕ ਆ, ਤੁਸੀਂ ਉਹਨੇ ਇਹ ਵਿਆਖਿਆ ਹੈ ਤੁਸੀਂ ਸੰਮਨ ਭੇਜੋ, ਬਿਲਕੁਲ ਬਿਲਕੁਲ, ਜੇ ਸੰਮਨ ਨਹੀਂ ਭੇਜਣ ਤੇ ਅਦਾਲਤ ਦੇ ਹੀ ਕਾਲ ਕਰ ਲਓ ਤੁਸੀਂ ਉਹਨੂੰ, ਜੇ ਅਦਾਲਤ ਦਾ ਅਦਾਲਤ ਨੇ ਵੀ ਕਾਲ ਨਹੀਂ ਕਰ ਸਕਦੇ ਤੁਸੀਂ ਉਹਨੂੰ ਉਦਾਂ ਕਹਿ ਦੇ ਜਾ ਕੇ ਭਾਜੀ ਤੁਹਾਨੂੰ ਆਹ ਵੇਖੋ ਤੁਸੀਂ ਤੁਹਾਡੀ ਬੁਲਾਇਆ ਉੱਥੇ ਆ ਜਾਓ, ਅੱਗੇ ਜੇ ਉਹ ਪੰਜ ਛੇ ਵਾਰੀ ਜਾਇਆ ਤਾਂ ਫਿਰ ਚਲ ਜਾਂਦਾ ਗ੍ਰਿਫਤਾਰ ਕਰ ਲੈਂਦੇ ਹੋ, ਸਪੈਸ਼ਲ ਜਾ ਕੇ ਵਿਖਾਉਣਾ ਵੀ ਅਸੀਂ ਉਹਨੂੰ ਗ੍ਰਿਫਤਾਰ ਕਰ ਲਿਆ, ਇਹ ਬੜੀ ਇਹਨਾਂ ਦੀ ਮਾੜੀ ਗੱਲ ਸੀ, ਤੇ ਉਹਨਾਂ ਨੇ ਖਹਿਰੇ ਨੂੰ ਬਿਨਾਂ ਕਿਸੇ ਗੱਲ ਤੋਂ ਹੀਰੋ ਬਣਾ ਦਿੱਤਾ, ਅੱਜ ਜਿਹੜਾ ਖਹਿਰਾ ਹੀਰੋ ਆ ਜੀ, ਜਿਹਨੂੰ ਲੋਕ ਕਿਸੇ ਵੇਲੇ ਨਫ਼ਰਤ ਕਰਦੇ, ਯਾਰ ਇਹ ਜ਼ਿਆਦਾ ਬੋਲਦਾ, ਸਾਡੇ ਕੋਲ ਦੋ ਵਿਅਕਤੀ ਨੇ ਜੀ, ਦੋ ਵਿਅਕਤੀ, ਇੱਕ ਨਵਜੋਤ ਸਿੱਧੂ ਜੀ, ਇੱਕ ਖਹਿਰਾ, ਇਹਨਾਂ ਦੋਵਾਂ ਨੂੰ ਬਿਠਾ ਦਿਓ, ਇਹਨੂੰ ਕਹੋ ਤੁਸੀਂ ਪੰਜ ਮਿੰਟ ਚੁੱਪ ਰਹਿਣਾ, ਤੁਸੀਂ ਇਹ ਰਹਿ ਸਕਦੇ ਤੇ ਤਿੰਨ ਮਿੰਟ ਕਹਿਣਗੇ ਜੇ ਪੰਜ ਮਿੰਟ ਹੋ ਨਹੀਂ ਯਾਰ, ਆਹੋ ਮਤਲਬ ਇਹੋ ਜਿਹੀ ਫਿਦਰਤ ਇਹਨਾਂ ਦੀ ਹੈਗੀ ਆ, ਲੇਕਿਨ ਅੱਜ ਖਹਿਰਾ ਇਹਨਾਂ ਨੂੰ ਜਿਹੜਾ ਸੀ ਛਿੱਬੀ ਲਾ ਗਿਆ, ਚਰਚਾ ਹੋਣੀ ਆ ਵੀ ਖਹਿਰੇ ਦੀ ਗ੍ਰਿਫਤਾਰੀ ਕਿਉਂ ਹੋਈ, ਕੀ ਮੁੱਖ ਮੰਤਰੀ ਦੇ ਕਹਿਣ ਤੇ ਨਹੀਂ ਹੋਈ, ਤੇ ਮੁੱਖ ਮੰਤਰੀ ਦੇ ਨਾਂ ਨੀ ਲਿਆ ਖਹਿਰੇ ਦਾ, ਇੱਕੋ ਗੱਲ ਕਹੀ ਆ ਵੀ ਕੋਈ ਵੀ ਸਮਗਲਰ ਡਰੱਗ ਕੇਸ ਹੋਵੇ ਜਾਂ 10 ਸਾਲ ਪੁਰਾਣਾ ਕੇਸ ਹੋਵੇ 15 ਸਾਲ ਹੋਵੇ ਅਸੀਂ ਬਖਸ਼ਾਂਗੇ ਨੀ, ਨਾਂ ਨੀ ਲਿਆ ਉਹਦਾ, ਉਹਦੇ ਖਿਲਾਫ਼ ਕਾਰਵਾਈ ਹੋਊਗੀ, ਹੁਣ ਕਾਰਵਾਈ ਕੀ ਹੁੰਦੀ ਹੈ, ਕਿੰਨੀ ਹੁੰਦੀ ਹੈ, ਤੇ ਭਵਿੱਖ ਦੀ ਬੁੱਕਲ ਦੇ ਵਿੱਚ ਛੁਪਿਆ, ਤੇ ਉਮੀਦ ਆ ਜੇ ਕਿਤੇ 6 ਨੂੰ ਕਲੈਸ਼ ਕਰਤੀ ਉਹ FIR ਤੇ ਫਿਰ ਸਰਕਾਰ ਨੂੰ ਦੇਣੇ ਦੇਣੇ ਪੈ ਜਾਣਗੇ ਜੀ। ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ, ਅਤੇ ਮੇਰੇ ਨਾਲ ਨੇ ਸਰਦਾਰ ਜਸਵੀਰ ਸਿੰਘ ਪੱਟੀ ਹੁਰੀ, ਅਤੇ ਪੱਟੀ ਸਾਹਿਬ ਫਿਰ ਹੁਣ ਗੱਲ ਕਰੀਏ ਤਾਂ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਕਹਿੰਦੇ, ਫਿਰ ਕਹਿੰਦੇ ਮੈਂ ਸਰਹੱਦੀ ਖੇਤਰ 'ਚ ਜਾਣਾ, ਅਤੇ ਉੱਧਰ ਕਹਿੰਦੇ ਖਾਲਿਸਤਾਨੀਆਂ ਦੇ ਡਰਾਂ ਤੋਂ ਜਿਹੜਾ ਜਾਂ ਗੈਂਗਸਟਰਾਂ ਦੇ ਡਰ ਤੋਂ ਹਿੰਦੂ ਨੇਤਾਵਾਂ ਦੀ ਇੰਨੀ ਕੁ ਸੁਰੱਖਿਆ ਵਧਾਉਣੀ ਪੈ ਗਈ, ਕਹਿੰਦੇ ਜਿਹੜੇ ਨਹੀਂ ਮਿਲਦੀ ਸੀ ਉਹਨਾਂ ਘਰਾਂ 'ਚ, ਕਹਿੰਦੇ ਬਈ ਘਰਾਂ 'ਚ ਬੰਦ ਰਹੋ। ਬਿਲਕੁਲ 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 ਜੀ, ਵੇਖੋ ਜਿਹੜੇ ਰਾਜਪਾਲ ਸਾਹਿਬ ਆ ਜਦੋਂ ਅੱਗੇ ਆਏ ਸੀ, ਦੋ ਦੌਰੇ ਕੀਤੇ ਤੇ ਹੁਣ ਤੀਸਰਾ ਦੌਰਾ, ਇਹ ਪਠਾਨਕੋਟ ਤੋਂ ਆਪਣਾ 4 ਤਰੀਕ ਨੂੰ ਖਰਚ ਸ਼ੁਰੂ ਕਰਨਗੇ, 4 ਤੋਂ ਲੈ ਕੇ 6 ਤੱਕ ਆ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨ ਤਾਰਨ ਤੇ ਫਿਰੋਜ਼ਪੁਰ ਤੇ ਫਾਜ਼ਿਲਕਾ ਜੀ, ਇਹ 6 ਜ਼ਿਲ੍ਹਿਆਂ 'ਚ ਆਪਣਾ ਦੌਰਾ ਕਰਨਗੇ ਜਾਣ, ਇਹਨਾਂ ਦੇ ਵਿੱਚ ਨਸ਼ਿਆਂ ਬਾਰੇ, ਅਮਨ ਕਾਨੂੰਨ ਦੇ ਬਾਰੇ ਤੇ ਜਨਤਾ ਦੇ ਨਾਲ ਬਕਾਇਦਾ ਤੌਰ ਤੇ ਸਿੱਧਾ ਰਾਬਤਾ ਕਰਨਗੇ, ਗੱਲਬਾਤ ਕਰਨਗੇ ਜੀ। ਅਸੀਂ ਕਹਿੰਦੇ ਚੰਗੀ ਗੱਲ ਮਾੜੀ ਗੱਲ ਕੋਈ ਨਹੀਂ ਕਰੋ ਤੁਸੀਂ, ਲੇਕਿਨ ਸਰਕਾਰ ਨੂੰ ਇਹ ਵਾਰਾਂ ਨਹੀਂ ਖਾਂਦੇ ਕਿ ਗਵਰਨਰ ਕਿਉਂ ਕਰੇ, ਕੰਮ ਤੇ ਸਾਡਾ ਹੈਗਾ ਜੀ। ਲੇਕਿਨ ਉਹਨਾਂ ਨੇ ਇਨਫੋਰਮ ਕਰਤਾ DGP ਨੂੰ ਤੇ ਚੀਫ ਸੈਕਟਰੀ ਨੂੰ, ਕਿਉਂਕਿ ਚੀਫ ਸੈਕਟਰੀ ਤੇ ਬਕਾਇਦਾ ਤੌਰ ਤੇ DGP ਉਸ ਵਕਤ ਨਾਲ ਰਹਿੰਦੇ ਨੇ ਇਹਨਾਂ ਦੇ ਪ੍ਰੋਟੋਕੋਲ ਦੇ ਮੁਤਾਬਕ, ਜਦੋਂ ਬੈਠੇ ਹੁੰਦੇ ਇੱਕ ਪਾਸੇ DGP ਬੈਠਾ ਹੁੰਦਾ, ਇੱਕ ਪਾਸੇ ਚੀਫ ਸੈਕਟਰੀ ਬੈਠਾ ਹੁੰਦਾ ਜੀ, ਤੇ ਹੁਣ ਜਦੋਂ ਇਹ ਦੌਰਾ ਕਰਨਗੇ ਸਰਦੀ ਖੇਤਰ ਦਾ, ਆਪਣੀਆਂ ਗੱਲਾਂ ਕਰਨਗੇ, ਤੇ ਸਰਕਾਰ ਨੂੰ ਚੰਗੀਆਂ ਥੋੜੀ ਲੱਗਣੀਆਂ, ਉਹਨਾਂ ਨੇ ਕਹਿਣਾ ਜੀ ਭਾਜਪਾ ਦਾ ਪ੍ਰਚਾਰ ਕਰਦੇ ਆ ਜੀ। ਸੋ ਹੋਰ ਕੋਈ ਜਾਂਦੇ ਜਾਂਦੇ ਕੋਈ ਖਾਸ ਖਬਰ ਜੀ? ਬਸ ਥੈਂਕ ਯੂ, ਬਾਕੀ ਤੁਹਾਨੂੰ ਪਤਾ ਲੱਗ ਗਈ ਹੋਣਾ ਮਨਪ੍ਰੀਤ ਵਾਲੀ ਖਬਰ ਦਾ, ਹਾਂ ਉਹ ਦੱਸ ਦਿਓ ਥੋੜਾ ਜਿਹਾ, ਆਪਾਂ ਉਹ ਵੀ ਡਿਸਕਸ ਕਰ ਹੀ ਲਈਏ। ਇੱਕ ਸਰਪੰਚ ਹੈ ਜੀ ਬੇਅੰਤ ਸਿੰਘ ਗੁਰੂਸਰ ਦਾ ਜੀ, ਉਹ ਆਪਣੀ ਬਲੈਰੋ ਤੇ ਜਾ ਰਿਹਾ ਸੀ, ਤੇ ਇਹਨਾਂ ਨੂੰ ਸ਼ੱਕ ਪਿਆ ਪੁਲਿਸ ਵਾਲਿਆਂ ਦਾ ਵੀ ਇਹ ਤੇ ਹੈਗਾ ਮੰਤਰੀ ਬਾਦਲ, ਉਹਦੀ ਹਮ ਸ਼ਕਲ ਆ, ਹਮ ਸਿੰਬਲ, ਇਹਨਾਂ ਗੱਡੀਆਂ ਲਾ ਕੇ ਪਿੱਛੇ ਉਹਨੂੰ ਘੇਰ ਲਿਆ ਤੇ ਫੜ ਕੇ ਥਾਣੇ ਲੈ ਗਏ, ਉਹਨੂੰ ਕਿਉਂ ਖੜਦੇ ਤੈਨੂੰ ਦੱਸਦੇ ਆ, ਉਹਦੀ ਪੁੱਛ ਪੜਤਾਲ ਕੀਤੀ ਵੀ ਮਨਪ੍ਰੀਤ ਬਾਦਲ ਫਿਰ ਮਾੜਾ ਮੋਟਾ ਫਰਕ ਤਾਂ ਹੁੰਦਾ, ਉਹਦਾ ਭਾਜੀ ਮੈਂ ਫਲਾਣੇ ਪਿੰਡ ਦਾ ਸਰਪੰਚ ਆ ਤੇ ਆਹ ਮੇਰਾ ਸਰਪੰਚੀ ਦਾ ਕਾਰਡ ਆ ਜੀ, ਤੇ ਫਿਰ ਪੁਲਿਸ ਨੂੰ ਵਾਪਸ ਆਉਣਾ ਪਿਆ, ਭਾਈ ਇਹ ਤੇ ਗਲਤ ਹੋ ਗਿਆ, ਲੇਕਿਨ ਉਹ ਮਨਪ੍ਰੀਤ ਦੇ ਭੁਲੇਖੇ ਵਿਚਾਰੇ ਸਰਪੰਚ ਦੀ ਤੂੰ ਧੂਖ ਸੀਟ ਹੋ ਗਈ, ਰਮਾਨਾ ਵੀ ਤੂੰ ਤਾਂ ਅਮਚਲ ਕਿਉਂ, ਉਧਰ ਮਨਪ੍ਰੀਤ ਨੇ ਜ਼ਮਾਨਤ ਲਾਤੀ ਹੈ ਜੀ ਅੱਜ ਫੇਰ ਦੁਬਾਰ ਤੋਂ, ਤੇ ਨਾਲ ਹਾਂ ਨਾਲ ਟਵਿੱਟਰ ਜਿਹੜਾ ਟਵਿੱਟਰ ਦਾ ਸਕਰੀਨਸ਼ਾਟ ਲਾਇਆ ਜੀ ਭਗਵੰਤ ਮਾਨ ਹੋਰਾਂ ਦਾ, ਜਿੱਥੇ ਇਹਨਾਂ ਨੇ ਗੜੀ ਦੇਰ ਪਹਿਲਾਂ ਕਹਿਤਾ ਸੀਗਾ ਵੀ ਭਾਈ ਪਰਚਾ ਦੇਤਾ ਅਸੀਂ, ਪਰਚਾ ਦੇਤਾ ਹਾਂ ਅੱਜ ਤੋਂ 3 ਮਹੀਨੇ ਪਹਿਲਾਂ ਨਿਕਲ ਉਹਦੇ, ਹਾਂ ਉਹਦੇ ਤੇ ਮੈਨੂੰ ਲੱਗਦਾ ਵੀ ਦੇਖੋ ਹੁਣ ਕੀ ਬਣਦਾ, 4 ਅਕਤੂਬਰ ਨੂੰ ਸੁਣਵਾਈ ਹੈ ਜੀ ਇੱਥੇ ਜ਼ਿਲ੍ਹਾ ਸੈਸ਼ਨ ਜੱਜ ਕੋਲ। ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ, ਇਹ ਸਨ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ। ਸੋ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਤੁਸੀਂ ਸਾਡੇ ਨਾਲ ਯੂਟਿਊਬ ਅਤੇ ਫੇਸਬੁੱਕ ਪੇਜ ਦੇ ਉੱਤੇ ਜਿਹੜਾ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਸੋ ਫਿਲਹਾਲ ਇੱਕ ਬ੍ਰੇਕ ਦਾ ਸਮਾਂ ਜੀ, ਬ੍ਰੇਕ ਤੋਂ ਬਾਅਦ ਫਿਰ ਜੁੜਦੇ ਹਾਂ ਆਪਾਂ, ਅਤੇ ਮੇਰੇ ਨਾਲ ਜੁੜਨਗੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ ਜੀ।
ਬਾਈ ਜੀ ਨਵੀਂ DD15 ਚਲਾਉਂਦੇ ਜਾਂ ਪੈਕਾਰ ਮੈਕਸ ਫੋਰਸ ਕਮਿੰਸ ISX ਵੋਲਵੋ ਮਰਸੀਡੀਜ਼ ਸਪ੍ਰਿੰਟਰ ਜਿਹੀ ਮੋਟਰ ਹੋਵੇ ਤੇਲ ਹੋਰ ਓਰਿਜਿਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ ਆ ਜਾਓ ਫਿਰ ਕੁਇਕ ਟਰੱਕ ਲਿਊਬ ਟਰੱਕ ਸਰਵਿਸਿੰਗ ਵਾਹ ਭਾਈ ਵਾਹ ਕੋਈ ਅਪੁਆਇੰਟਮੈਂਟ ਨਹੀਂ ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ ਐਗਜ਼ਿਟ 268 ਔਨ ਹਾਈਵੇ 401 ਔਰ ਐਗਜ਼ਿਟ 5 ਔਨ QEW ਕੁਇਕ ਟਰੱਕ ਲਿਊਬ ਖੁਸ਼ ਹੋ ਕੇ ਪਰਤੋਗੇ ਮੰਨ ਲਓ 519-622-0660 QTL because we care. ਜੀ ਪਿਆਲੀ ਕੱਪੜਿਆਂ ਦੀ ਤੇ ਸ਼ਾਪਿੰਗ ਹੋ ਗਈ ਲਾਜਵਾਬ ਪਰ ਜਵੈਲਰੀ ਕਿੱਥੋਂ ਲੈਣੀ ਹੈ ਫਿਕਰ ਨਾ ਕਰੋ ਜਿੱਥੇ ਲੋਕ ਸੂਟ ਦੇਖਦੇ ਰਹਿ ਜਾਣਗੇ ਉੱਥੇ ਗਹਿਣੇ ਦੇ ਡਿਜ਼ਾਈਨ ਦੀ ਵੀ ਤਾਰੀਫ ਕੀਤੇ ਬਿਨਾਂ ਰਹਿਣਗੇ ਨਹੀਂ ਕਿਉਂਕਿ AC ਜਵੈਲਰਸ ਕੈਂਟ ਵਾਲਿਆਂ ਦੇ ਕੋਲ ਹੈ 22 ਕੈਰੇਟ ਦੇ ਸੋਨੇ ਦੇ ਗਹਿਣੇ ਔਰਤਾਂ ਮਰਦਾਂ ਬੱਚਿਆਂ ਦੇ ਵੰਨ ਸਵੰਨੇ ਗਹਿਣਿਆਂ ਦੀ ਬੇਸ਼ੁਮਾਰ ਤੇ ਲੇਟੈਸਟ ਵਰਾਇਟੀ ਇਹਨਾਂ ਦੇ ਸ਼ੋਰੂਮ 'ਚ ਸੋਨੇ ਚਾਂਦੀ ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ ਜਿੱਥੇ ਹੈ ਕੁੰਦਨ ਸੈੱਟ ਜੜਾਊ ਸੈੱਟ ਪੋਲਕੀ ਸੈੱਟ ਹੀਰੇ ਜੜੇ ਸੈੱਟ ਲਾਈਟ ਵੇਟ ਨੈਕਲੈਸ